तो देख रहे हो जस टीवी, मैं के पी सिंह तुहाडा स्वागत करता। पंजाब दे विच अन्नदाता लगातार सियासी लारियां तो परेशान है। इन्हां लारियां दे विचाले किसान परेशान सी, किसान खुदकुशियां करन लग पिया ते किसानां दी खुदकुशियां लगातार जा रही रुक नहीं रहियां। पर इस सब दे विचाले रोला इहो जिहा पिया कि सियासत नूं पता लग गया कि रैलियां होणगियां ते मुद्दे छुप जाण के लोक जाण के मुद्दे लुक वी गए। इस सब दे विचाले रैलियां दा ऐलान होण लग पिया। एक दूजे के गढ़ में रैली का ऐलान होया तो इस विचाले कुदरती मार ने किसान परेशान कर दिता। इस भी किसान है रुकिया रहा कि शायद मीह रुक जाएगा तो मुसीबत घट होनगियां, क्योंकि किसान का दिल खुला होंदा है, वो राजा है। तो जो खेतों का राजा इंतजार कर रहा है, इस सब के विचाले कुदरत नहीं रुकी तो कुदरत ने मीह होर बढ़ा दिता। इस सब के विचाले अन्नदाता ते आफत आ गई तो मंगन लग पे मुआवजा, तो पर सियासत रैलियां च रुझी है। इस राही सवाल पूछ रहे हैं, अन्नदाता ते आफत है, रैलियां च रुझी सियासत। किसानों ते सियासी आफत डिग रही है, तो अच्छ बहस इसे करनी पै रही टू द पॉइंट में। बहस क्यों कर रहे हैं, किहड़े बिंदु होणगे, असीं उहनां दी गल कर रहे हैं। 7 अक्तूबर नूं सूबे च सियासत दा संग्राम है, मुद्दा एक दूजे दा पर्दाफाश है। तुहाडे मुद्दे दी गल नहीं हो रही, एक दूजे का पर्दाफाश करना। 7 अक्तूबर नूं कांग्रेस दा बादलां दे गढ़ लंबी हल्के विच रैली करन दा ऐलान हो गया। बादल परिवार दा कच्चा चिट्ठा लोगों सामने करांगे पेश, इह कांग्रेस कह रही है। 7 अक्तूबर नूं ही श्रोमणी अकाली दल सीएम सिटी पटियाला रैली करेगा। जिला परिषद के पंचायत समिति चोणां च सूबा सरकार की धक्केशाही निशाने ते है। सियासी वार पलटवार के विचाले पंजाब च मीह करके रैड अलर्ट जारी हो गया। मोलेधार मीह की वजह करके वड्डे पद्धर से खेतों च खड़ी फसल बर्बाद हो गई। तैयार फसल से मीह ने पानी फेर दिता, तो किसानों की मेहनत तबाह हो गई, बहुत वड्डे पद्धर से नुकसान होया। किसानों की मंग है जल्द करो गिरदावरी, सरकार देवे मुआवजा। तस्वीरें तुम दिखा रहे हैं, पटियाला कपूरथला भवानीगढ़ मानसा मोड़ मंडी तलवंडी साबों, ये तकरीबन यही तस्वीर बहुत थावां ते है पंजाब दियां। जिहड़ियां तस्वीरां सारियां असीं तुहानूं दिखा नहीं सकते, पर उस अन्नदाता तुहानूं पता, उस किसान नूं पता कि तस्वीर है जिहड़ी उह बांधी की पई हैगी। सियासत की करती पई है, सियासत रैलियां करती पई है, कुदरत दी मार है, किसानां दी कौन लवेगा साथ। ये बहुत अहम सवाल है, लगातार किसान पुछदे है। ये पटियाला कपूरथला भवानीगढ़ मानसा मोड़ मंडी तलवंडी साबो, इतों तक दस्वीर ने इनू समझियो, तकरीबन यह तस्वीर कई थावान किसानों ने आप जुट के उत्थे हमला मारिया है, तो पानी का जोड़ा बन है उसनों मजबूत करने की कोशिश की है, पानी का जोड़ा वहा उस मोड़न की कोशिश की है, फसल बचाने की कोशिश की है। पर किसान कहता कि जोड़ा मीह पै रहा उस तो बाद मंडीकरण भी नुकसान आएगा, मंडिया के फसल जाएगी, उत्थे नमी का एक कड़ा कड़ा बहाना जोड़ा होर वड्डा हो जाएगा, लेबर दे विच दिक्कत आएगी क्योंकि लेबर महंगी हो जाएगी, कंबाइन चुराने विच दिक्कत आएगी क्योंकि धरती पोली हो जाएगी। बहुत सारे सवाल है किसान दे अगे खड़े है, तो किसान कहिंदा कि लेबर मैं ज़्यादा देनी पवेगी, तो लेबर हो सकता मिले भी ना। बहुत सारे सवाल है किसान दे अगे, तो इसे करके सवाल पूछ रहे कुदरत दी मार, किसानों की कौन लवेगा साथ। सवाल वड्डा, इस बहस में पुछांगे सवाल, असं यह पुछांगे मुसीबतों की पंड चुकी अन्नदाता ते रैलियां वाली सियासत की पार रही है, इसे सवाल पर असं चर्चा करांगे। खास पैनल साडा मौजूद है, उन्होंने तुहाडा तारुफ करा रहे हैं, सुरजीत सिंह स्वैच कांग्रेस तो ने, स्वैच सर तुहाडा बहुत स्वागत है, चरणजीत सिंह बराड़ श्रोमणी अकाली दल तो है, चरणजीत सिंह बराड़ तुहाडा बहुत स्वागत है, अरजीत गुदारा स्वराज इंडिया तो है, अरजीत गुदारा तुहाडा बहुत स्वागत है, तो आर एस कुमन साहब एग्रो इकॉनमिस्ट के तौर पर साडा मौजूद रहन के, ये अर्थशास्त्र समझते हैं किसान का, सरकार का अर्थशास्त्र भी समझते हैं, तो पूरा पाड़ा समझते हैं कि इस पाड़े के किसान नूं की दिता जा सकता, तो किसान है जिहड़ा लारियां च कदों तक बर्बाद हुंदा रहेगा। कोमल साहब तुहाडा बहुत स्वागत करते हैं। सब तो पहला सवाल श्रोमणी अकाली दल नूं बनता, चंद्र बराड़ मैं सवाल बड़ा सीधा करूँगा, संखेप में जवाब दियो, तुहाडा तुसीं पंथक एजेंडा लैके तुहाडी पार्टी तुरदी है, पंथक हतैशी तुसीं आपदे नूं कहिंदे हो, पंथ हतैशी नाल तुसीं आपदे नूं किसान हतैशी भी कहिंदे हो, पंथ दा एजेंडा जिहड़ा उह तुहाडे तों कांग्रेस खोहण दी कोशिश भी लगी हुई है, किसानां दा एजेंडा तुसीं खुद गवा रहे हो। नहीं, दोनों गल्लां ही थोड़ियां गलत ने, कि पोलिटिकल कोई करे तो वक्री गल है, वरना जिहड़ियां असीं रैलियां पोल खोल रैलियां रखियां सी उहदे च इही सी सी सरकार ने वादे की कीते है और पूरा कोई कीता कि नहीं कीता, ये सारिया चीज़ां दी असीं पोल खोल रैलियां रखियां सी। ये वक्री गल है कि सरकार ने जदों रैली ते ही रोक लाती तो अखीरले दिलों दा नाम बदल के जिहड़ा जबर विरोधी रैली रख दित्ती गई। एक पटियाले वाली रैली सानू क्यों रखनी पई, इहदे पिछे भी थोड़ी जिही हैगी कि जिस दिन फरीदकोट की रैली बहुत भरवीं होगी तो सरकार की बड़ी किरकिरी हुई कोर्ट के फैसले तो बाद, उस दे नाल कैप्टन साहब ने बयान दिता कि मैं लंबी जाके रैली करूँगा, तो जिदे अवज के सानू भी जवाब देना पाया कि पटियाले रैली करांगे, वरना हाले तक
ਹੁਣ ਸਾਨੂੰ ਇਹ ਸੀਗਾ ਕਿ ਘੱਟੋ ਘੱਟ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੀਆਂ ਇਲੈਕਸ਼ਨਾਂ ਤੋਂ ਬਾਅਦ ਸਰਪੰਚੀਆਂ ਹੋਣੀਆਂ ਤੇ ਉਦੋਂ ਬਾਅਦ ਜਿਹੜੀਆਂ ਰੈਲੀਆਂ ਜਿਹੜੀਆਂ ਸ਼ੁਰੂ ਕਰਾਂਗੇ। ਠੀਕ ਹੈ, ਚਲੋ ਪੋਲ ਖੋਲ ਤੋਂ ਤੁਸੀਂ ਕਹਿ ਰਹੇ ਹੋ ਜਬਰ ਵਿਰੋਧੀ ਰੈਲੀ ਸਾਨੂੰ ਕਰਨੀ ਪੈ ਗਈ ਮਜਬੂਰੀ 'ਚ, ਸਦਭਾਵਨਾ ਰੈਲੀ ਵੀ ਉਹਦਾ ਨਾਮ ਰੱਖਿਆ ਗਿਆ ਇੱਕ ਵਾਰ, ਪਟਿਆਲੇ ਵਾਲੀ ਰੈਲੀ ਦਾ ਕੀ ਨਾਮ ਰੱਖ ਕੇ ਚੱਲ ਰਹੇ ਹੋ ਤੁਸੀਂ? ਨਹੀਂ, ਤੁਸੀਂ ਇੱਕ ਪਹਿਲਾਂ ਤਾਂ ਸਦਭਾਵਨਾ ਜਿਹੜੀ ਸੀਗੀ ਉਹ ਪਹਿਲਾਂ ਜਦੋਂ ਗਵਰਨਮੈਂਟ ਜਿਹੜੀ ਸਾਡੀ ਸੀ ਉਸ ਵੇਲੇ ਦੇ ਨਾਂ ਸੀਗਾ, ਹੁਣ ਨਹੀਂ ਸੀ। ਪਟਿਆਲੇ ਵਾਲੀ ਜਿਹੜੀ ਜਬਰ ਵਿਰੋਧੀ ਹੈ, ਕਿਉਂਕਿ ਕੱਲ੍ਹ ਦੀ ਕੋਰ ਕਮੇਟੀ 'ਚ ਫੈਸਲਾ ਹੋਇਆ ਕਿ ਲੋਕਤੰਤਰ ਦਾ ਜਿਹੜਾ ਕਤਲ ਹੋਇਆ ਉਹਦੇ ਅਗੇਂਸਟ ਹੈ, ਪਲੱਸ ਜਿਹੜੇ ਮੰਨ ਲਓ ਵਾਅਦੇ ਪੂਰੇ ਨਹੀਂ ਕੀਤੇ ਜਾ ਰਹੇ, ਸਾਰੀਆਂ ਗੱਲਾਂ ਉਹਦੇ ਵਿੱਚ ਡਿਟੇਲ 'ਚ ਜੇ ਤੁਸੀਂ ਪ੍ਰੈਸ ਨੋਟ ਕੱਲ੍ਹ ਦਾ ਪੜਿਆ ਹੋਵੇ ਉਹ ਕੀਤਾ ਕਿ ਇਹ ਗੱਲਾਂ ਯਾਦ ਕਰਾਉਣੀਆਂ। ਔਰ ਪਲੱਸ ਵੱਡਾ ਮੁੱਦਾ ਹੀ ਰਹੇਗਾ ਲੋਕਤੰਤਰ ਦਾ ਕਾਨ ਹੋਇਆ, ਇਹ ਇਸੇ ਕਰਕੇ ਜਬਰ ਵਿਰੋਧੀ ਰੱਖਿਆ, ਨਹੀਂ ਤਾਂ ਇਕੱਲੀ ਪੋਲ ਖੋਲ ਨਾਲ ਵੀ ਸਰ ਸਕਦਾ ਸੀ। ਪਰ ਮੁੱਦੇ 90,000 ਕਰੋੜ ਕਰਜ਼ਾ ਮਾਫ਼ੀ ਦੇ ਵੀ ਰਹਿਣਗੇ, ਮੁੱਦਾ 2500 ਪੈਨਸ਼ਨ ਦਾ ਵੀ ਰਹੇਗਾ, 51,000 ਸ਼ਗਨ ਦਾ ਵੀ ਰਹੇਗਾ, ਆਟੇ ਦਾਲ ਦੇ ਨਾਲ ਚੀਨੀ ਚਾਹ ਪੱਤੀ ਦਾ ਵੀ ਰਹੇਗਾ, ਕਿਸਾਨ ਏਜੰਡੇ ਤੇ ਹੈ, ਨੌਕਰੀ ਕਿਸਾਨ ਏਜੰਡੇ ਤੇ ਹੈ, ਟੋਟਲ ਇਹ ਸਾਰਾ ਕੁਝ 90,000 ਕਰੋੜ ਕਰਜ਼ਾ ਕਾਹਦਾ। ਠੀਕ ਹੈ ਸਰ ਜੀ, ਸੰਸਵਾਚ ਤੁਸੀਂ ਉੱਥੇ ਰੈਲੀਆਂ ਕਰਨ ਜਾ ਰਹੇ ਹੋ ਲੰਬੀ ਦੇ ਵਿੱਚ, ਕੀ ਦੱਸਣ ਜਾਓਗੇ ਉੱਥੇ? ਦੇਖੋ ਕੇ ਪੀ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗਾ ਕਿ ਜਿਹੜਾ ਲਗਾਤਾਰ 2-3 ਦਿਨ ਤੋਂ ਮੀਂਹ ਪੈ ਰਿਹਾ, ਇਹਦੇ ਨਾਲ ਜਿਹੜੀ ਹਾਲਾਤ ਬਹੁਤ ਮਾੜੇ ਨੇ, ਸਥਿਤੀ ਬਹੁਤ ਗੰਭੀਰ ਬਣੀ ਹੋਈ ਹੈ। ਸਾਡੀ ਪਹਿਲ ਤਾਂ ਜਿਹੜੀ ਹੈਗੀ ਹੈ ਇਸ ਜਿਹੜਾ ਇੱਕਦਮ ਜਿਹੜੀ ਆਫਤ ਆਈ ਹੋਈ ਹੈ ਇਹਨੂੰ ਨਜਿੱਠਣ ਦੀ ਹੈ ਸਾਡੀ, ਅਤੇ ਰੈਲੀ ਬਾਰੇ ਤਾਂ ਅਸੀਂ ਅਜੇ ਮੁੜ ਵਿਚਾਰ ਕਰਾਂਗੇ, ਕੋਈ ਜ਼ਰੂਰੀ ਨਹੀਂ ਅਸੀਂ ਰੈਲੀ ਹੋਲਡ ਕਰੀਏ, ਕਿਉਂਕਿ ਸਾਡਾ ਕਿਸਾਨਾਂ ਦੇ ਜਿਹੜੀ ਹੈਗੀ ਇਸ ਬਚਾਅ। ਮੈਨੂੰ ਬਹੁਤ ਚੰਗਾ ਲੱਗ ਰਿਹਾ ਜੇ ਕਿਸਾਨਾਂ ਦੇ ਪੱਖੀ ਤੁਸੀਂ ਪਹਿਲ ਦੇਵਾਂਗੇ ਜੀ, ਮੈਨੂੰ ਇਹ ਸੁਣਨ ਵਿੱਚ ਚੰਗਾ ਲੱਗ ਰਿਹਾ ਜੇ ਤੁਸੀਂ ਇਹ ਰੈਲੀ ਰੱਦ ਕਰ ਦਿਉ। ਬਿਲਕੁਲ, ਅਸੀਂ ਪਹਿਲ ਇਹ ਮੁੜ ਵਿਚਾਰਾਂ ਹੋ ਰਹੀਆਂ ਨੇ ਕਿ ਕਿਸਾਨਾਂ ਦੀ ਜਿਹੜੀ ਹਾਲਾਤ ਜਿਹੜੀ ਹੈਗੀ ਹੈ ਇਸ ਜਿਹੜੀ ਬਾਰਿਸ਼ ਨਾਲ, ਜਿਹੜੀ ਜ਼ਿਆਦਾ ਬਾਰਿਸ਼ ਹੋ ਰਹੀ ਹੈ ਨਾ ਜੀ, ਚੱਲ ਰਹੀ ਹੈ ਬਾਰਿਸ਼, ਕਿੰਨਾ ਬਹੁਤ ਪਾਣੀ ਉੱਪਰੋਂ ਡੈਮਾਂ 'ਤੇ ਪਾਣੀ ਛੱਡਿਆ ਜਾ ਰਿਹਾ, ਕਿਸਾਨ ਦੀ ਫਸਲ ਜਿਹੜੀ ਹੈ ਤਬਾਹ ਹੋ ਰਹੀ ਹੈ। ਅਸੀਂ ਪਹਿਲ ਕਿਸਾਨ ਦੀ ਜਿਹੜੀ ਹੈਗੀ ਮੁਸ਼ਕਿਲਾਂ ਨੇ ਉਹਨਾਂ ਨੂੰ ਹੱਲ ਕਰਨ ਲਈ ਕਰਾਂਗੇ, ਉਹਨਾਂ ਨਾਲ ਖੜਾਂਗੇ, ਰੈਲੀ ਰੱਦ ਕਰ ਸਕਦੇ ਹੋ? ਰੈਲੀ ਰੱਦ ਕਰ ਸਕਦੇ ਹੋ? ਬਿਲਕੁਲ ਕਰ ਸਕਦੇ। ਸੰਜੀਵ ਰਾਠ, ਤੁਸੀਂ ਕਰ ਸਕਦੇ ਹੋ ਜੇ ਇਹਨਾਂ ਨੇ ਕਰਤੀ? ਦੇਖੋ ਜੇ ਇਹਨਾਂ ਦੇ ਜਦੋਂ ਐਲਾਨ ਕੀਤਾ ਤੇ ਉਹਦੇ ਅਵਜ 'ਚ ਹੀ ਸਾਨੂੰ ਐਲਾਨ ਕਰਨਾ ਪਿਆ, ਤੇ ਮੰਨ ਲਓ ਜੇ ਕਾਂਗਰਸ ਕਿਸਾਨ ਦੇ ਮੁੱਦੇ 'ਤੇ ਕਰਕੇ ਹੀ ਕਰਦੀ ਹੈ, ਅਤੇ ਭਾਵੇਂ ਫਿਰ ਕਿਸਾਨ ਦਾ ਮੁੱਦਾ ਤਾਂ ਕੁਦਰਤੀ ਗੱਲ ਉੱਠਣਾ ਹੀ ਉੱਠਣਾ ਕਿ ਜਿਵੇਂ ਫਸਲਾਂ ਦਾ ਨੁਕਸਾਨ ਹੋ ਰਿਹਾ, ਅੱਜ ਤੁਹਾਡੇ ਕੋਲ ਪ੍ਰੈਸ ਨੋਟ ਸਾਡਾ ਪਹੁੰਚ ਗਿਆ ਹੋਣਾ ਪਾਰਟੀ ਪ੍ਰਧਾਨ ਸਾਹਿਬ ਦਾ ਕਿ ਡਿਮਾਂਡ ਕੀਤੀ ਹੈ ਸਪੈਸ਼ਲ ਗਰਦਾਵਰੀ ਦੀ ਵੀ ਜਾਂ ਹੋਰ ਕਿਸਾਨਾਂ ਨੇ ਜਿਹੜੀ ਰਾਤ ਦੀ ਇਹ ਪਾਰਟੀ ਸਾਡੀ ਵਿਚਾਰ ਕਿਉਂ ਨਹੀਂ ਕਰੇਗੀ? ਜਿਹੜੀ ਪੋਜ਼ਿਟਿਵ ਗੱਲ ਜਾਂ ਲੋਕਾਂ ਦੇ ਹਿੱਤ 'ਚ ਕਿਉਂ ਨਹੀਂ ਕਰੇਗੀ? ਚਲੋ ਇਹ ਮੈਨੂੰ ਚੰਗਾ ਲੱਗਾ, ਚੰਗਾ ਸੰਕੇਤ ਮਿਲਿਆ ਹੈਗਾ। ਕੁਮਨ ਸਾਹਿਬ, ਤੁਸੀਂ ਅਰਥਸ਼ਾਸਤਰੀ ਹੋ, ਅਰਥਸ਼ਾਸਤਰ ਨੂੰ ਚੰਗੀ ਤਰ੍ਹਾਂ ਸਮਝਦੇ ਹੋ, ਤੁਸੀਂ ਰਾਜਨੀਤੀ ਸ਼ਾਸਤਰ ਨੂੰ ਵੀ ਚੰਗੀ ਤਰ੍ਹਾਂ ਸਮਝਦੇ ਹੋ। ਕੁਮਨ ਸਾਹਿਬ, ਇਹਨਾਂ ਦੇ ਅੱਗੇ ਕਿਹੜੀ ਘੁੰਮਣ ਘੇਰੀ ਹੈਗੀ ਹੈ ਸਰਕਾਰਾਂ ਦੇ ਅੱਗੇ ਕਿ ਕਿਸਾਨਾਂ ਨੂੰ ਇੰਨੇ ਲਾਰੇ ਲਾਉਂਦੇ ਪਏ ਆ? ਮੈਂ ਸੈਂਟਰ ਗੌਰਮੈਂਟ ਦੀ ਵੀ ਗੱਲ ਕਰ ਰਿਹਾ, ਸਟੇਟ ਗੌਰਮੈਂਟ ਦੀ ਵੀ ਗੱਲ ਕਰ ਰਿਹਾ। ਗੱਲ ਬੜੀ ਸਪਸ਼ਟ ਹੈ ਕਿ ਪੋਲੀਟੀਕਲ ਪਾਰਟੀਆਂ ਅਕਰੋਸ ਦੀ ਬੋਰਡ, ਮੈਂ ਕਿਸੇ ਇੱਕ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਸਾਰੀਆਂ ਹੀ ਉਸੇ 'ਚ ਆ ਜਾਣਗੀਆਂ। ਉਹ ਕਿਸਾਨਾਂ ਦੇ ਮੁੱਦਿਆਂ 'ਤੇ ਵੀ ਅਤੇ ਗਰੀਬੀ ਦੇ ਮੁੱਦੇ 'ਤੇ ਵੀ ਅਤੇ ਹਰ ਮੁੱਦੇ 'ਤੇ ਸ਼ਾਸਤ ਕਰਦੀ ਹੈ ਅਤੇ ਵੋਟਾਂ ਲੈਣ ਦਾ ਹੀ ਕਰਦੀ ਹੈ। ਮੈਂ ਬਹੁਤ ਪਹਿਲਾਂ ਪਿਛਲੇ 10 ਸਾਲਾਂ ਤੋਂ 15-20 ਸਾਲਾਂ ਤੋਂ ਇਹ ਲਿਖ ਵੀ ਰਿਹਾ, ਬੋਲ ਵੀ ਰਿਹਾ ਕਿ ਕੰਪੀਟੀਟਿਵ ਪੋਲੀਟੀਕਲ ਪਾਪੂਲਿਜ਼ਮ ਨਾਲ ਪੰਜਾਬ ਨਹੀਂ ਬਚਣਾ, ਪੰਜਾਬ ਦਾ ਕਿਸਾਨ ਕੀ ਪੰਜਾਬ ਹੀ ਨਹੀਂ ਬਚਣਾ। ਅਤੇ ਅੱਜ ਹਾਲਾਤ ਇੱਥੇ ਹੈ ਕਿ ਪੰਜਾਬ ਪੂਰਾ ਦਾ ਪੂਰਾ ਮਰ ਰਿਹਾ ਹੈ, ਇਕੱਲਾ ਕਿਸਾਨ ਨਹੀਂ ਮਰ ਰਿਹਾ। ਮੈਂ ਪਿਛਲੇ 4-5 ਮਹੀਨੇ ਪਹਿਲਾਂ ਅੰਗਰੇਜ਼ੀ ਦੇ ਇੱਕ ਬੜੇ ਵੱਡੇ ਅਖਬਾਰ 'ਚ ਲਿਖਿਆ ਸੀ, ਰੀਸਰੈਕਸ਼ਨ ਆਫ ਪੰਜਾਬ ਨੀਡ ਆਫ ਦਾ ਆਰ, ਕਿਸੇ ਪੋਲੀਟੀਕਲ ਪਾਰਟੀ ਦੇ ਪੰਜਾਬ ਦੀ ਰੀਸਰੈਕਸ਼ਨ ਏਜੰਡੇ 'ਤੇ ਨਹੀਂ ਹੈ, ਕਿਸੇ ਪੋਲੀਟੀਕਲ ਪਾਰਟੀ ਦੀ ਪੰਜਾਬ ਦੀ ਕਿਸਾਨੀ ਨੂੰ ਮੁੜ ਸੁਰਜੀਤ ਕਰਨ ਦਾ ਕੋਈ ਏਜੰਡਾ ਨਹੀਂ ਹੈ। ਪੈਚਵਰਕ ਹੋ ਰਿਹਾ ਹੈ, ਪਹਿਲਾਂ 10 ਸਾਲ ਅਕਾਲੀ ਭਾਜਪਾ ਵੀ ਪੈਚਵਰਕ ਕਰ ਰਹੇ, ਉਸ ਤੋਂ ਪਹਿਲੀਆਂ ਸਰਕਾਰਾਂ ਵੀ ਅਤੇ ਅੱਜ ਦੀ ਸਰਕਾਰ ਵੀ ਪੈਚਵਰਕ ਕਰ ਰਹੀ ਹੈ। ਪੈਚਵਰਕ ਦੋਨੋਂ ਹੀ ਨਹੀਂ ਹੈਗੀਆਂ ਅੱਜ ਦੀ ਡੇਟ 'ਚ ਵੀ। ਦੇਖੋ ਜਿਹੜੀਆਂ ਪਾਰਟੀਆਂ ਕਿਸਾਨ ਪੱਖੀ ਵੀ ਆ, ਕਿਸਾਨ ਹੁਣ ਵੀ ਆ, ਪਹਿਲਾਂ ਵੀ ਆ, ਉਹਨਾਂ ਕੋਲੇ ਐਗਰੀਕਲਚਰ ਨੀਤੀ ਨਹੀਂ ਬਣੀ ਅਜੇ ਤੱਕ। 2013 'ਚ ਇੱਕ ਉਸ ਵੇਲੇ ਨੀਤੀ ਦਾ ਡਰਾਫਟ ਬਣਾਇਆ ਗਿਆ ਜਿਹੜਾ ਕੈਬਨਿਟ ਨੇ ਅਪਰੂਵ ਨਹੀਂ ਕੀਤਾ। ਹੁਣ ਪਿਛਲੇ 6 ਮਹੀਨੇ ਪਹਿਲਾਂ ਅੱਜ ਦੀ ਸਰਕਾਰ ਨੇ ਇੱਕ ਡਰਾਫਟ ਬਣਿਆ, ਅਜੇ ਤੱਕ ਉਹ ਅਪਰੂਵ ਨਹੀਂ ਹੋਇਆ। ਸਾਡੇ ਕੋਲ ਨਾ ਪਾਣੀ ਦੀ ਨੀਤੀ ਹੈ, ਨਾ ਖੇਤੀ ਦੀ ਨੀਤੀ ਹੈ, ਨਾ ਕਿਸਾਨ ਪ੍ਰਤੀ ਕੋਈ ਨੀਤੀ ਹੈ। ਇਸ ਕਰਕੇ ਜੇ ਤੁਹਾਡੇ ਕੋਲ ਹੋ ਗਏ ਇਹਨਾਂ ਕੰਮਾਂ 'ਚ ਲੱਗਿਆ ਨੂੰ, ਜਿਹੜੇ ਕਿਸਾਨ ਦਾ ਜਿਹੜੇ ਕਿਸਾਨ ਦੇ ਸਿਰ ਤੇ ਪੰਜਾਬ ਚੱਲਦਾ, ਉਸ ਲਈ ਨੀਤੀ ਨਹੀਂ ਹੈਗੀ ਪੰਜਾਬ ਦੇ ਕੋਲ। ਤੁਸੀਂ ਵੇਖੋ ਪਿਛਲੇ ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ ਉਦੋਂ ਤੋਂ ਲਾ ਲਓ, ਜਦੋਂ 1966 ਤੋਂ ਜਦੋਂ ਪੰਜਾਬ ਦੀ ਰੀਆਰਗੇਨਾਈਜੇਸ਼ਨ ਉਦੋਂ ਤੋਂ ਲਾ ਲਓ, ਹਰ ਪਾਰਟੀ ਇਹ ਕਹਿੰਦੀ ਹੈ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਮੰਨ ਲਿਆ। ਅੱਜ ਦੀ ਡੇਟ 'ਚ ਮੈਂ ਕਹਿੰਦਾ ਐਜ਼ ਅਰਥਸ਼ਾਸਤਰੀ ਮੈਨੂੰ ਲੱਗਦਾ ਖੇਤੀ ਪ੍ਰਧਾਨ ਸੂਬਾ ਨਹੀਂ ਹੈ। ਮੈਂ ਥੋੜ੍ਹਾ ਕਰੈਕਟ ਕਰਦਾ, ਪੰਜਾਬ ਸਿਰਫ ਪ੍ਰਧਾਨਾਂ ਦਾ ਸੂਬਾ ਹੈ। ਮੈਂ ਉਹ ਤੁਹਾਡੀ ਗੱਲ ਮੈਂ ਜੋ ਮੈਂ ਸਮਝਦਾ, ਮੇਰੀ ਗੱਲ ਸੁਣੋ ਤੁਸੀਂ,
ਉਹ ਇਹ ਹੈ ਕਿ ਜਿਹੜੀਆਂ ਵੀ ਪਾਰਟੀਆਂ ਅਕਰਾਸ ਦਾ ਬੋਰਡ ਪੰਜਾਬ ਦੀ ਕਿਸਾਨੀ ਦੇ ਨਾਂ ਤੇ ਪੋਲਿਟਿਕਸ ਕਰਦੀਆਂ ਰਹੀਆਂ ਨੇ ਇਹ ਕਹਿੰਦੀਆਂ ਰਹੀਆਂ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਉਹਨਾਂ ਨੂੰ ਇਹ ਪੁੱਛੋ ਕਿਸਾਨ ਵੀ ਪੁੱਛਣ ਸਾਰੇ ਲੋਕ ਪੁੱਛਣ ਕਿ ਭਾਈ ਖੇਤੀ ਦੀ ਨੀਤੀ ਕਿਉਂ ਨਹੀਂ ਬਣਾਈ ਪਾਣੀ ਦੀ ਨੀਤੀ ਕਿਉਂ ਨਹੀਂ ਬਣਾਈ ਤੁਹਾਡਾ ਪਾਣੀ ਮੁੱਕ ਰਿਹਾ ਹੁਣ ਅਗਲੇ 10-15 ਸਾਲਾਂ 'ਚ ਪੰਜਾਬ ਦਾ ਜਿਹੜਾ ਜੇ ਪਾਣੀ ਨਾ ਵੀ ਮੁੱਕਿਆ ਤਾਂ ਖੇਤੀ ਦੇ ਟਿਊਬਵੈੱਲ ਲਗਾਉਣੇ ਇੰਨੇ ਮਹਿੰਗੇ ਹੋ ਜਾਣਗੇ ਕਿ 10 ਏਕੜ ਤੱਕ ਵੀ ਨਹੀਂ ਗੱਲ ਇੱਕ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਪੰਜਾਬ ਵਿੱਚ ਪਾਣੀ ਮੁੱਕ ਰਿਹਾ ਪਾਣੀ ਗੰਧਲਾ ਹੋ ਰਿਹਾ ਪਰ ਪੰਜਾਬ ਵਿੱਚ ਹੁਣ ਤਾਂ ਪਾਣੀ ਆ ਜਿਹੜਾ ਤਬਾਹੀ ਮਚਾ ਰਿਹਾ ਹੈਗਾ ਪੰਜਾਬ ਰੈੱਡ ਅਲਰਟ 'ਤੇ ਹੈ ਅਤੇ ਕਿਸਾਨ ਪਰੇਸ਼ਾਨ ਹੈ ਪਹਿਲਾਂ ਦੀ ਤਰ੍ਹਾਂ ਕਿਉਂਕਿ ਕਿਸਾਨ ਦੇ ਪਹਿਲੀਆਂ ਚੀਜ਼ਾਂ ਪੂਰੀਆਂ ਨਹੀਂ ਹੋ ਰਹੀਆਂ ਹੁਣ ਕੁਦਰਤੀ ਮਾਰ ਹੈ ਉੱਥੇ ਕਿਸਾਨ ਕਰੇ ਕੀ ਮੁਆਵਜ਼ਾ ਕਦੋਂ ਮਿਲੇਗਾ ਕਦੋਂ ਗਰਦਾਵਰੀ ਹੋਵੇਗੀ ਸਵਾਲ ਇੱਕ ਕਿਸਾਨ ਪੁੱਛ ਰਿਹਾ ਕਹਿੰਦਾ ਸਾਡੀ ਪਰਾਲੀ ਤੁਸੀਂ ਦੇਖਦੇ ਹੋ ਸੈਟੇਲਾਈਟ ਜ਼ਰੀਏ ਸਾਡੀ ਗਰਦਾਵਰੀ ਨਹੀਂ ਦੇਖ ਸਕਦੇ ਸੈਟੇਲਾਈਟ ਜ਼ਰੀਏ ਬ੍ਰੇਕ ਤੋਂ ਵਾਪਸ ਆ ਕੇ ਕਿਸਾਨ ਦਾ ਇਹ ਸਵਾਲ ਲਊਂਗਾ ਜ਼ਰੂਰ ਮੁਸੀਬਤਾਂ ਦੀ ਪੰਡ ਚੁੱਕੀ ਆਉਂਦਾ ਤਾਂ ਅਤੇ ਰੈਲੀਆਂ ਵਾਲੀ ਸਿਆਸਤ ਕੀ ਪਾ ਰਹੀ ਹੈ ਅਰਜੀਵ ਤਾਰਾ ਬਹੁਤ ਸਿੱਧਾ ਸਵਾਲ ਹੈ ਮੇਰਾ ਉਸਦਾ ਜਵਾਬ ਦਿਓ ਕਿਸਾਨ ਕਹਿੰਦਾ ਕਿ ਮੈਂ ਜੋ ਪਰਾਲੀ ਸਾੜਦਾ ਅਤੇ ਮੈਨੂੰ ਸੈਟੇਲਾਈਟ ਜ਼ਰੀਏ ਦੇਖਿਆ ਜਾ ਸਕਦਾ ਜਦੋਂ ਮੇਰੇ ਫਸਲ ਦੀ ਖਰਾਬ ਹੋਈ ਦਾ ਮੁਆਵਜ਼ਾ ਦੇਣਾ ਹੁੰਦਾ ਉਦੋਂ ਗਰਦਾਵਰੀ ਲਈ ਟੀਮਾਂ ਬਣਦੀਆਂ ਕਈ ਮਹੀਨੇ ਗੁਜ਼ਰ ਜਾਂਦੇ ਆ ਮੈਨੂੰ ਮੁਆਵਜ਼ਾ ਮਿਲਦਾ ਨਹੀਂਗਾ ਜੇ ਮੁਆਵਜ਼ਾ ਮਿਲਦਾ ਉਹਦੇ ਵਿੱਚ ਬਹੁਤ ਜਾਣੇ ਆ ਜਿਹੜੇ ਸਟੇਕ ਹੋਲਡਰ ਆ ਜਿਹੜੇ ਘੁਟਾਲੇਬਾਜ਼ ਵੀ ਹੈਗੇ ਜਿਹੜੇ ਮੁਆਵਜ਼ਾ ਦਿੰਦੇ ਕਿਵੇਂ ਹੈਗੇ ਸਵਾਲ ਬੜਾ ਸਿੱਧਾ ਅਰਜੀਵ ਗੁਜ਼ਾਰਾ ਕਿਸਾਨ ਕਹਿ ਰਿਹਾ ਹੈ ਕਿ ਕੋਈ ਇਹੋ ਜਿਹਾ ਸੈਟੇਲਾਈਟ ਬਣਾਓ ਜਿਹਦੇ ਨਾਲ ਮੇਰੀ ਗਰਦਾਵਰੀ ਜਿਹੜੀ ਜਲਦੀ ਦਿਖ ਜਾਵੇ ਕਿਸਾਨ ਦੀ ਗੱਲ ਸੈਟੇਲਾਈਟ ਬਣਾਓ ਜਾਂ ਜੋ ਵੀ ਕਰੋ ਬੇਸਿਕ ਗੱਲ ਕੀ ਹੈ ਕਿ ਜਿੱਦਾਂ ਨੁਕਸਾਨ ਹੋਵੇ ਉਹਦੀ ਭਰਪਾਈ ਟਾਈਮ ਨਾਲ ਕਰੋ ਮੁਆਵਜ਼ਾ ਦਿਓ ਪਰ ਕਿਸਾਨ ਦੇ ਸਵਾਲ ਤਾਂ ਇਸ ਤੋਂ ਵੀ ਵੱਡੇ ਨੇ ਅੱਜ ਦੇ ਦਿਨ ਬਹੁਤ ਵੱਡਾ ਇਸ਼ੂ ਇਹ ਲੱਗ ਰਿਹਾ ਬਿਲਕੁਲ ਹੈ ਵੀ ਪਰ ਜਿਵੇਂ ਕੁਮਨ ਸਾਹਿਬ ਨੇ ਕਿਹਾ ਸਵਾਲ ਤਾਂ ਉਸ ਤੋਂ ਵੱਡੇ ਨੇ ਕਿਸਾਨਾਂ ਨੂੰ ਲੈ ਕੇ ਪੂਰੀ ਪਾਲਿਸੀ ਜਦੋਂ ਨਹੀਂ ਬਣਾਈ ਅਤੇ ਅਚਾਨਕ ਹੋਏ ਨੁਕਸਾਨ ਦੀ ਆਂਕਲਨ ਕਰਨ ਵਾਸਤੇ ਉਹਦੀ ਜਾਂਚ ਕਰਨ ਵਾਸਤੇ ਸੈਟੇਲਾਈਟ ਜਾਂ ਫਲਾਣੀ ਤਾਂ ਕਿੱਥੋਂ ਆਉਣ ਲੱਗੀ ਨਾ ਜਦੋਂ ਤੁਸੀਂ ਉਹਨਾਂ ਦੇ ਰੋਜ਼ ਦੇ ਸਵਾਲ ਨਹੀਂ ਵੇਖ ਰਹੇ ਉਹਨਾਂ ਦੇ ਕਰਜ਼ੇ ਦੀ ਗੱਲ ਨਹੀਂ ਵੇਖ ਰਹੇ ਉਹਨਾਂ ਦੇ ਫਸਲਾਂ ਦੇ ਬਾਹਰ ਦੀ ਗੱਲ ਨਹੀਂ ਵੇਖ ਰਹੇ ਲਗਾਤਾਰ ਆਤਮ ਹੱਤਿਆਵਾਂ ਹੋ ਰਹੀਆਂ ਨੇ ਉਹ ਤੁਹਾਡੇ ਸੀਨ ਤੋਂ ਬਾਹਰ ਹੋ ਗਈਆਂ ਨੇ ਸਵੈਦ ਸਾਹਿਬ ਨੇ ਹੁਣ ਕਿਹਾ ਕਿ 7 ਅਕਤੂਬਰ ਦੀ ਰੈਲੀ ਅਸੀਂ ਰੱਦ ਕਰ ਦਿਆਂਗੇ ਕਿਉਂਕਿ ਆਫਤ ਆ ਗਈ ਹੈ ਪ੍ਰਾਕਿਰਤਿਕ ਆਫਤ ਹੈ ਬਹੁਤ ਸੋਹਣੀ ਗੱਲ ਕਹੀ ਹੈ ਇਹਨਾਂ ਨੇ ਪਰੰਤੂ ਪੰਜਾਬ ਦੇ ਕਿਸਾਨਾਂ 'ਤੇ ਤਾਂ ਆਫਤ ਲਗਾਤਾਰ ਜਿਹੜੀ ਸੁਸਾਈਡਸ ਹੋ ਰਹੀਆਂ ਨੇ ਉਹ ਵੀ ਕਿਹੜੀ ਘੱਟ ਸੀਗੀ ਪਰ ਜਿਹੜੇ ਵੱਡੇ ਵੱਡੇ ਸਮਾਗਮ ਕੀਤੇ ਗਏ ਕਰਜ਼ ਮੁਕਤੀ ਨੂੰ ਲੈ ਕੇ ਉਸ ਤੋਂ ਬਾਅਦ ਸਮਾਗਮ ਤਾਂ ਖਤਮ ਹੋ ਗਏ ਅਤੇ ਰੈਲੀਆਂ ਕਿਸੇ ਹੋਰ ਇਸ਼ੂ 'ਤੇ ਜਾ ਕੇ ਹੋਣ ਲੱਗ ਪਈਆਂ ਵਿਧਾਨ ਸਭਾ ਦੇ ਵਿੱਚ ਕਿਹਾ ਗਿਆ ਕਿ ਪਹਿਲਾਂ 2 ਦਿਨ ਦੇ ਸੈਸ਼ਨ ਦੇ ਵਿੱਚੋਂ 1 ਦਿਨ ਬਰਗਾੜੀ ਅਤੇ ਬੇਅਦਬੀ ਦੇ ਇਸ਼ੂ 'ਤੇ ਹੋਣੀ ਹੈ ਰਣਜੀਤ ਸਿੰਘ ਕਮਿਸ਼ਨ 'ਤੇ ਚਰਚਾ ਦੂਜੇ ਦਿਨ ਕਿਸਾਨੀ ਦੇ ਇਸ਼ੂ 'ਤੇ ਹੋਣੀ ਹੈ ਕਿਸਾਨੀ ਦੇ ਇਸ਼ੂ ਤਾਂ ਬਾਹਰ ਹੋ ਗਿਆ ਅਤੇ ਅਕਾਲੀ ਦਲ ਨੇ ਜਿਹੜੀ ਰੈਲੀ ਕੀਤੀ ਪੋਲ ਖੋਲ ਕੀਤੀ ਅਤੇ ਉਹਨੂੰ ਬਾਅਦ 'ਚ ਜ਼ਬਰ ਵਿਰੋਧੀ ਕਰਤਾ ਹੁਣ ਜ਼ਬਰ ਵਿਰੋਧੀ ਤਾਂ ਮਤਲਬ ਬੜੀ ਅਜੀਬ ਗੱਲ ਸੀ ਬਰਗਾੜੀ ਦੇ ਵਿੱਚ ਗੋਲੀ ਚੱਲੀ ਗੱਲ ਉਹਦੀ ਸੀ ਅਤੇ ਜ਼ਬਰ ਕੀ ਸੀ ਜ਼ਬਰ ਵਿਰੋਧ ਕਿਹਦਾ ਕਰਨਾ ਸੀ ਅਚਾਨਕ ਸਾਰਾ ਮਾਮਲਾ ਜਿਹੜਾ ਇਹ ਗੱਲ ਬਿਲਕੁਲ ਠੀਕ ਹੈ ਸਮਾਜ ਦੇ ਵਿੱਚ ਬਹੁਤ ਸਾਰੇ ਇਸ਼ੂਜ਼ ਨੇ ਬਹੁਤ ਸਾਰੇ ਇਸ਼ੂਜ਼ ਦੀ ਗੱਲ ਕਰਨੀ ਲੋੜ ਹੁੰਦੀ ਹੈ ਰਾਫੇਲ ਆਏਗਾ ਉਹਦੀ ਵੀ ਗੱਲ ਕਰਨੀ ਹੈ ਕਿਸਾਨ ਦੀ ਪ੍ਰੋਬਲਮ ਹੈ ਉਹਦੀ ਵੀ ਗੱਲ ਕਰਨੀ ਹੈ ਹੋਰ ਅਚਾਨਕ ਕੋਈ ਇਸ਼ੂ ਆ ਜਾਏਗਾ ਉਹਦੀ ਵੀ ਗੱਲ ਕਰਨੀ ਬਣਦੀ ਹੈ ਮੀਡੀਆ ਦੀ ਭੂਮਿਕਾ ਪਰੰਤੂ ਅਚਾਨਕ ਜਿਹੜੇ ਸੱਤਾ ਦੇ ਵਿੱਚ ਬੈਠੇ ਲੋਕ ਮੀਡੀਆ ਅਤੇ ਮੀਡੀਆ ਪ੍ਰਚਾਰ ਦੇ ਮਾਧਿਅਮਾਂ ਦਾ ਇਸਤੇਮਾਲ ਕਰਦੇ ਹੋਏ ਕਿਵੇਂ ਲੋਕਾਂ ਦਾ ਧਿਆਨ ਦੂਜੇ ਪਾਸੇ ਲਿਜਾਉਣ 'ਚ ਕਾਮਯਾਬ ਹੁੰਦੇ ਨੇ ਅਤੇ ਇਸ਼ੂਜ਼ ਨੂੰ ਪਿੱਛੇ ਸੁੱਟ ਦਿੰਦੇ ਨੇ ਇਹ ਬਿਲਕੁਲ ਇਸ ਗੱਲ ਦਾ ਸਬੂਤ ਹੈ ਕਿ ਕਿਸ ਤਰ੍ਹਾਂ ਕਾਂਗਰਸ ਨੇ ਕਰਜ਼ ਮਾਫੀ ਵਾਲਾ ਪੂਰੇ ਮਾਮਲੇ ਨੂੰ ਪਿੱਛੇ ਕਰਨ ਵਾਸਤੇ ਜਿਹੜੇ ਸਵਾਲ ਸੀ ਅਚਾਨਕ ਇੱਕ ਨਵਾਂ ਤਰੀਕੇ ਨਾਲ ਉਹਨੂੰ ਗੱਲ ਨੂੰ ਉਠਾਇਆ ਬਿਲਕੁਲ ਉਹ ਸਵਾਲ ਹੈ ਜੇ ਹੈ ਤਾਂ ਉਹਦੀ ਗੱਲ ਹੋਣੀ ਚਾਹੀਦੀ ਹੈ ਬਟ ਪ੍ਰੋਪੋਰਸ਼ਨੇਟ ਤੋਂ ਬਾਹਰ ਜਾ ਕੇ ਅਨੁਪਾਤ ਤੋਂ ਜ਼ਿਆਦਾ ਜਾ ਕੇ ਇੱਕੋ ਇਸ਼ੂ ਦੀ ਗੱਲ ਕਰਨ ਦੀ ਜਾਂ ਦੂਜੇ ਇਸ਼ੂ ਤੋਂ ਕੀ ਕਰੋਗੇ ਉਹ ਤਾਂ ਤੁਸੀਂ ਸੰਤੁਲਨ ਰੱਖਣਾ ਹੈ ਕਿ ਨਹੀਂ ਰੱਖਣਾ ਇਹ ਕਾਂਗਰਸ ਅਤੇ ਅਕਾਲੀ ਲਗਾਤਾਰ ਖੇਡ ਰਹੇ ਨੇ ਲਗਾਤਾਰ ਉਹੀ ਗੱਲ ਕਰ ਰਹੇ ਨੇ ਅਤੇ ਬਹੁਤ ਗੰਭੀਰ ਗੱਲ ਜਿਹੜੀ ਮੈਂ ਕਹਿ ਦੇਣਾ ਚਾਹੁੰਦਾ ਐਸੇ ਗੰਭੀਰਤਾ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਇੱਕ ਕਾਨੂੰਨ ਬਣਿਆ ਬੇਅਦਬੀ ਕਾਨੂੰਨ 4 ਧਰਮ ਗ੍ਰੰਥਾਂ ਦੀ ਬੇਅਦਬੀ ਜੇ ਹੋਏਗੀ ਤਾਂ ਉਸ ਉਹਦੇ ਵਾਸਤੇ ਲਾਈਫ ਇੰਪ੍ਰਿਜਨਮੈਂਟ ਹੋਗੀ ਸੈਕਸ਼ਨ 295AA ਜੋੜ ਦਿੱਤਾ ਗਿਆ IPC ਦੇ ਵਿੱਚ ਉਹ 'ਤੇ ਕੋਈ ਚਰਚਾ ਹੀ ਨਹੀਂ ਹੋਈ ਕਿ ਉਹਦਾ ਸੈਕੂਲਰਿਜ਼ਮ ਦੇ ਨਾਲ ਕੀ ਸੰਬੰਧ ਹੋਣਾ ਉਹ ਤਾਂ ਸਮਾਜ ਦੇ ਉੱਤੇ ਅਸਰ ਕੀ ਹੋਣਾ ਇਹਦੇ ਨਾਲ ਇੰਪੈਕਟ ਕਿਸ ਤਰ੍ਹਾਂ ਦੇ ਹੋਣੇ ਕਿਵੇਂ ਇਮੋਸ਼ਨਸ ਨੂੰ ਤੁਸੀਂ ਭੜਕਾਉਣ ਦੀ ਗੱਲ ਕਰ ਰਹੇ ਹੋ ਇਹ ਸਾਰੇ ਵਿਧਾਨ ਸਭਾ 'ਚ ਹੁੰਦੀ ਵੀ ਚਰਚਾ ਹੋਈ ਫਸਲ ਖਰੀਦ ਨੀਤੀ ਦੀ ਵੀ ਚਰਚਾ ਨਹੀਂ ਹੋਈ ਕਿਸੇ ਨੇ ਕੀਤੀ ਇਸ ਕਰਕੇ ਚਰਚਾ ਵਿਮਰਸ਼ ਦੇ ਵਿੱਚ ਬਾਹਰ ਵੀ ਨਹੀਂ ਹੋਈ ਵਿਧਾਨ ਸਭਾ ਦੇ ਵਿੱਚ ਵੀ ਨਹੀਂ ਹੋਈ ਤੇ ਸਾਰੇ ਪਾਰਟੀਆਂ ਨੇ ਸਮਰਥਨ ਕਰਤਾ ਜਿਨ੍ਹਾਂ ਦਾ ਬਹੁਤ ਵਿਰੋਧ ਹੈ ਬਾਹਰ ਉਹ ਅਚਾਨਕ ਕਿਸੇ ਇਸ਼ੂ 'ਤੇ ਜਾ ਕੇ ਅਚਾਨਕ ਸਮਰਥਨ ਕਰਦੇ ਲੱਗਦੇ ਨੇ ਤੁਸੀਂ ਇੱਕ ਗੱਲ ਕਹੀ ਸੀ ਬਰਾੜ ਸਾਹਿਬ ਨੂੰ ਪੁੱਛੀ ਸੀ ਕਿ ਤੁਸੀਂ ਪੰਥਕ ਪੋਲਿਟਿਕਸ ਕਰਦੇ ਸੀ ਹੁਣ ਉਹ ਮੁੱਦਾ ਛਿੰਨਣ ਖੋਣ ਦੀ ਕੋਸ਼ਿਸ਼ ਕਰ ਰਹੇ ਨੇ ਕਾਂਗਰਸ ਵਾਲੇ ਇਹਨਾਂ ਨੇ ਕਿਹਾ ਨਹੀਂ ਨਹੀਂ ਇਹ ਜੀ ਕੋਈ ਗੱਲ ਨਹੀਂ ਮੈਨੂੰ ਸਮਝ ਨਹੀਂ ਆਇਆ ਕਿ ਕਹਿ ਰਹੇ ਨੇ ਕਿ ਉਹ ਸੱਚੀ ਮੁੱਚੀ ਮਤਲਬ ਕਹਿ ਰਹੇ ਨੇ ਕਿ ਸਾਡਾ ਮੁੱਦਾ ਤਾਂ ਪੰਥਕ ਮੁੱਦਾ ਹੈ ਕਿ ਇਹ ਕਹਿ ਰਹੇ ਨੇ ਕਿ ਨਹੀਂ ਉਹ ਖੋਣ ਦੀ ਕੋਸ਼ਿਸ਼ ਨਹੀਂ ਕਰ ਰਹੇ ਜਾਂ ਕਰ ਰਹੇ ਨੇ ਮੈਂ ਸਮਝ ਨਹੀਂ ਸਕਿਆ ਬਟ ਮੈਨੂੰ ਲੱਗਦਾ ਸਮਾਜ ਦੇ ਵਿੱਚ ਧਰਮ ਦੀ ਛੂਟ ਸਭ ਨੂੰ ਹੈ ਪਰੰਤੂ ਧਰਮ ਦੇ ਸੀਮਾਵਾਂ ਤੋਂ ਬਾਹਰ ਜਾ ਕੇ
किसानी की गल जी करनी महत्वपूर्ण है, समाज के हर वर्ग की गल करनी जी आर्थिकता से समाजिकता जुड़ी है वह भी महत्वपूर्ण है। दोवें पार्टियां रादर आम आदमी पार्टी तो हम बाहर ही लगती है सीन तो अज तक खबर आ रही ने कि अकाली कांग्रेस किमें समझौता करना है। इस हालत जी स्थिति है वो जो गंभीरता नाल पंजाब बारे जिवें घुमण साहब ने कहा नहीं सोचणगियां ते पंजाब दी जनता नूं इन्हां दे हर गल ते सवाल करन दी लोड़ है, उन्हों बखूबी वेखण दी लोड़ है। जो अकाली ते कांग्रेस दे लोग बोलदे ने एक एक शब्द नूं गौर नाल सोच के कि जो कह के रहे ते व्यवहार च की ने उहदा फर्क महसूस करदे। बहुत वैलिड पॉइंट है। चंद जी गतारा तुसीं रैलियां रैलियां खेडदे पियो, नीति नीति खेडो। देखो नीति हजे तक नहीं बनाई। एक गल मैं कह दियां कि नीतियां जिहड़ियां जिहड़ा कुछ भी मन लो किसान नूं दित्ता जांदा सी भावें बिजली फ्री सी या होर किसानां दीआं सहूलतियां सी, उह नीति दा ही हिस्सा है। और मैं एक गल कहां, इन्हां दी गल नाल मैं किते जाके सहमत भी हो जांदा कि कल्ले खेती दी नीति छड्डो, साडे देश दी कोई नीति नहीं। जे नीति इक गल पूरी कर लो, पर जिहड़ी तुसीं बिजली माफ वाली गल कीती हैगी आ उह कल्ली नीति नहीं सी, उह वोट नीति सीगी। हाँ तुसीं आपणी गल रखो, हुण मैनूं गल पूरी कर लो ना, जिहदे विच फायदा नहीं हुंदा। मैं यही बेनती करां कि देश दे विच सारे पक्षों ही नीतियां दी घाट रही ते अज देश दी ये दुर्दशा पहुंची, उहदे विच किसान मोहरी है क्योंकि अन्नदाता सीगा। पर मैं एक बेनती कर दिया कि किसान जिहड़ा हैगा ਉਹ ਫਿਰ ਵੀ ਆਪਣੇ ਆਪ ਨੂੰ ਕਿਸੇ 'ਚੋਂ ਨਿਕਲ ਜਾਂਦਾ। ਪਰ ਪੰਗਾ ਜਿੱਥੇ ਪਿਆ ਅੱਜ ਦੀ ਦਿਹਾੜੀ ਦੀ ਆਪਾਂ ਗੱਲ ਕਰੀਏ, ਪਿਛਲੀਆਂ ਸਰਕਾਰਾਂ ਦੀ ਸਾਡੇ ਵੇਲੇ ਕੀ ਕੀਤਾ ਕੀ ਨਹੀਂ ਕੀਤਾ, ਮੈਂ ਆਕਲਨ ਕਰਨ ਲੱਗ ਜੂੰਗਾ ਤਾਂ ਮੇਰਾ ਖਿਆਲ ਬੜਾ ਸਮਾਂ ਲੱਗੂਗਾ। ਸਵਾਲ ਅੱਜ ਦਾ ਇਹ ਹੈਗਾ ਕਿ ਕੀ ਸਰਕਾਰ ਨੇ ਘਰ ਘਰ ਜਾ ਕੇ ਕਰਜ਼ਾ ਮਾਫ਼ੀ ਦੇ ਫਾਰਮ ਭਰਾਏ, ਕੀ ਕਰਜ਼ਾ ਮਾਫ਼ ਹੋਇਆ? 90,000 ਕਰੋੜ ਦੀ ਥਾਂ 'ਤੇ 900 ਕਰੋੜ ਦੇ ਵਿੱਚ ਸਿਮਟ ਗਈ। ਔਰ ਕੱਲ੍ਹ ਪਰਸੋਂ ਕਿਸੇ ਡਿਬੇਟ ਦੇ ਵਿੱਚ ਤੁਹਾਡੇ ਵਰਗੇ ਜਰਨਲਿਸਟ ਦੇ ਨਾਲ ਕੈਪਟਨ ਸਾਹਿਬ ਨੇ ਆਪ ਕਹਿਤਾ ਕਿ ਮੈਂ ਇਹ ਤੋਂ ਵੱਧ ਕਿੱਥੋਂ ਕਰਜ਼ਾ ਮਾਫ਼ ਕਰ ਦੂੰਗਾ। ਇਸ ਕਰਕੇ ਜੇ ਤੁਸੀਂ ਕਰਜ਼ਾ ਮਾਫ਼ ਨਹੀਂ ਸੀ ਕਰ ਸਕਦੇ ਤਾਂ ਫਿਰ ਤੁਸੀਂ ਘਰ ਘਰ ਜਾ ਕੇ ਫਾਰਮ ਕਿਉਂ ਭਰਾਏ, ਕਿਉਂ ਆੜ੍ਹਤੀਆਂ ਦਾ ਬੈਂਕਾਂ ਦਾ ਦੂਜਾ ਤੀਜਾ ਕਰਜ਼ਾ ਮਾਫ਼ ਕਰਨ ਦੀ ਜਿਹੜੀ ਆ ਉਹ ਗੱਲ ਕੀਤੀ? ਔਰ ਦੂਜੀ ਗੱਲ ਕਹੀ ਸੀ ਫਸਲ ਦੀ ਪੂਰੀ ਰਕਮ, ਹਾਲਾਂਕਿ ਸਟੇਟ ਦੇ ਹੱਥ 'ਚ ਹੀ ਹੈ ਨਹੀਂ ਫਸਲ ਦੀ ਰਕਮ ਦਾ, ਅਤੇ ਉਹ ਕੀ ਹੋ ਗਿਆ? ਹਾਲਾਂਕਿ ਚਲੋ ਮੋਦੀ ਸਾਹਿਬ ਨੇ ਹੁਣ ਕਦਮ ਵਧਾਏ ਆ ਕਿ ਕੁਛ ਨਾ ਕੁਛ ਜਿਹੜੇ ਫਸਲ ਦੇ ਰੇਟ ਵਧਾਏ ਆ 25-30% ਉਹਨਾਂ ਨੇ ਜਿਹੜੀ ਹੈਗੀ ਆ ਪੂਰੇ ਰੇਟਾਂ 'ਤੇ ਖਰੀਦਣ ਲਈ ਫਸਲਾਂ ਲਈ ਵੀ ਕੋਈ ਫੰਡ ਰੱਖੇ ਆ। ਉਮੀਦ ਕਰਦੇ ਆ ਕਿ ਇਹਦੇ ਨਾਲ ਸੁਧਾਰ ਹੋਊਗਾ। ਮੈਂ ਇਹ ਬੇਨਤੀ ਕਰਾਂ ਕੱਲਾ ਮੈਂ ਕਵਰ ਅਪ ਨਹੀਂ ਕਰਦਾ, ਮੈਂ ਵੀ ਕਿਸਾਨ ਦਾ ਪੁੱਤ ਹਾਂ। ਮੈਂ ਸਟੇਟ ਪਾਲਿਸੀ ਦੀ ਗੱਲ ਕੀਤੀ, ਸਟੇਟ ਪਾਲਿਸੀ ਦਾ ਮੈਂ ਜਵਾਬ ਨਹੀਂ ਦਿੱਤਾ। ਸਟੇਟ ਪਾਲਿਸੀ ਫਸਲ ਜਿਹੜੀ ਹੈ ਸਾਰੀ ਸੈਂਟਰ ਨੇ ਸੈਂਟਰ ਪੂਲ 'ਚ ਜਾਂਦੀ ਹੈ। ਸਟੇਟ ਪਾਲਿਸੀ 'ਚ ਜੋ ਸਟੇਟ ਦੇ ਸਕਦੀ ਹੈ ਸਹੂਲਤ ਕੁਛ ਨਾ ਕੁਛ ਜਿਹੜੀਆਂ ਦੇ ਸਕਦੀ ਹੈ ਆਪਦੇ ਲੈਵਲ 'ਤੇ ਦੇ ਹੀ ਜਾਂਦੀ ਹੈ। ਇਸ ਕਰਕੇ ਮੇਰੇ ਇਹਦਾ ਮਤਲਬ ਬਰਾੜ ਸਾਹਿਬ ਕਹਿ ਰਹੇ ਨੇ ਕਾਂਗਰਸ ਵੀ ਦੇ ਹੀ ਜਾਂਦੀ ਹੈ, ਆਰ ਯੂ ਸਿੰਘ ਬਰਾੜ ਸਾਹਿਬ ਤੁਸੀਂ ਕਹਿ ਰਹੇ ਦੇ ਹੀ ਜਾਂਦੀ ਹੈ। ਤੁਸੀਂ ਆਏ ਨਾ ਤੁਹਾਡੇ ਵਰਗੀਆਂ ਅਰਥ ਸ਼ਾਸਤਰੀਆਂ ਵਾਲੀਆਂ ਗੱਲਾਂ ਸੁਣਨ ਤੇ ਕਰਨ ਨੂੰ ਬਹੁਤ ਸੋਹਣੀਆਂ ਲੱਗਦੀਆਂ, ਜਾਂ ਤਾਂ ਅਥੈਂਟਿਕ ਕੋਈ ਨਾ ਕੋਈ ਗੱਲ ਦੱਸ ਦਿਓ ਵੀ ਆਹ ਸਰਕਾਰ ਪਾਣੀ ਜਾਂ ਬਿਜਲੀ ਬੰਦ ਕਰਕੇ ਆਹ ਦੇ ਸਕਦੀ ਹੈ, ਤੇ ਚਲੋ ਜੇ ਸਹਿਮਤ ਹੋਣਾ ਨਹੀਂ ਗੱਲ ਹੋ ਜਾਂਦੀ ਵੀ ਦੇ ਦਾਂਗੇ। ਪਰ ਮੈਂ ਇੱਕ ਮਿੰਟ ਵਿੱਚ ਕਿਸ ਤਰ੍ਹਾਂ ਕਾਂਗਰਸ ਤੇ ਅਕਾਲੀ ਦਲ ਇੱਕ ਦੂਜੇ ਨੂੰ ਸਪੋਰਟ ਕਰਨਾ? ਨਾ ਨਾ ਨਾ, ਵਿੱਚ ਤੇ ਇਹ ਤੁਸੀਂ ਕਹਿ ਰਹੇ ਹੋ ਪਾਲਿਸੀ ਤਾਂ ਹੋ ਨਹੀਂ ਸਕਦੀ ਅਰਥਸ਼ਾਸਤਰੀ। ਨਹੀਂ ਮੈਂ ਕਦੋਂ ਕਿਹਾ ਜੀ, ਮੈਂ ਤਾਂ ਕਹਿ ਰਿਹਾ ਬਣਾ ਕੇ ਤਾਂ ਦਿਓ ਨਾ। ਇੱਕ ਮਿੰਟ ਜੀ, ਮੂਰੀ ਗੱਲ ਕਰ ਲੈ ਦਿਓ। ਪਹਿਲੀ ਗੱਲ ਤਾਂ ਇਹਦੇ 'ਚ ਕਾਂਗਰਸੀ ਅਕਾਲੀ ਵਾਲੀ ਗੱਲ ਨਹੀਂ, ਜਿੱਥੇ ਕਿਸਾਨ ਦੇ ਮੁੱਦੇ ਦੀ ਗੱਲ ਆ। ਮੈਂ ਤੁਹਾਨੂੰ ਇੱਕ ਬੇਨਤੀ ਕਰਦਿਆਂ ਜੀ, ਇਹ ਬੜਾ ਸਾਰੀਆਂ ਪਾਰਟੀਆਂ ਇੱਕ ਦੂਜੇ ਨੂੰ ਭੰਬਲ ਭੂਸੇ 'ਚ ਪਾਈ ਰੱਖਦੀਆਂ। ਮੇਰੀ ਇਹ ਬੇਨਤੀ ਹੈ ਕਿ ਸੈਂਟਰਲ ਜਿਹੜੀਆਂ ਪਾਲਿਸੀਆਂ ਹੈ ਉਹ ਸਾਰੇ ਸਿਸਟਮ ਨੂੰ ਪ੍ਰਭਾਵਿਤ ਕਰਦੀਆਂ। ਜੋ ਸਟੇਟ ਲੈਵਲ 'ਤੇ ਅਸੀਂ ਕਰ ਸਕਦੇ ਸੀ ਅਸੀਂ ਕੀਤਾ, ਜੇ ਨਹੀਂ ਪੂਰਾ ਕੀਤਾ ਤਾਂ ਹੁਣ ਭਾਈ ਲੋਕਾਂ ਨੇ ਮੌਕਾ ਇਹਨਾਂ ਨੂੰ ਦਿੱਤਾ ਇਹ ਕਰ। ਸਰਜੀਤ ਸਿੰਘ ਸਵੈਚ, ਤੁਸੀਂ ਪਿਛਲੇ ਵਾਰੀ ਜਦੋਂ ਵਿਧਾਨ ਸਭਾ ਇਜਲਾਸ ਸੀਗਾ ਉਦੋਂ ਵੀ ਤੁਸੀਂ ਕਿਹਾ ਸੀਗਾ ਅਖੀਰ ਦਿਨ ਅਸੀਂ ਖੇਤੀ ਨੀਤੀ ਲੈ ਆਵਾਂਗੇ, ਤੁਸੀਂ ਇਹ ਗੱਲ ਕਹੀ ਸੀਗੀ, ਲਗਾਤਾਰ ਕਹਿੰਦੇ ਆ ਰਹੇ ਸੀਗੇ। ਖੇਤੀ ਨੀਤੀ ਨੂੰ ਤੁਹਾਡੇ ਕੋਲ ਬਣਦੀ ਪਈ ਕਿ ਨੀਤ ਨਹੀਂ ਹੈਗੀ? ਨਹੀਂ ਨਹੀਂ, ਦੇਖੋ ਕਿ ਜਿਹੜੀ ਪਹਿਲਾਂ ਲਕੀਰ ਖਿੱਚੀ ਗਈ ਉਹ ਤੁਸੀਂ ਉਸ ਨੂੰ ਵੱਡਾ ਕਰਨਾ। ਮੈਂ ਤੁਹਾਡੀ ਜਿਹੜੀ ਗੱਲ ਦਾ ਜਵਾਬ ਦੇਣ ਤੋਂ ਪਹਿਲਾਂ ਜੋ ਘੁੰਮਣ ਸਾਹਿਬ ਨੇ ਗੱਲ ਕੀਤੀ ਇੱਥੇ ਅਤੇ ਹੋਰ ਵੀ ਅੱਗੇ ਚੱਲੀ ਗੱਲ, ਇਹ ਕੰਪੈਟੀਟਿਵ ਪੋਪੂਲਿਜ਼ਮ ਦੀ ਜਿਹੜੀ ਇਹ ਕੰਪੈਟੀਟਿਵ ਪੋਪੂਲਿਜ਼ਮ ਹੈਗੀ ਨਾ ਜੀ, ਇਹ ਇਕੱਲੇ ਪੰਜਾਬ ਦੀ ਗੱਲ ਨਹੀਂ ਹੈਗੀ, ਪੂਰੇ ਦੇਸ਼ ਚੱਲ ਰਹੀ ਹੈ। ਚੰਗੀ ਹੈ ਜਾਂ ਮਾੜੀ ਹੈ, ਪੋਲੀਟੀਕਲ ਪਾਰਟੀਆਂ ਕਰਦੀਆਂ ਨੇ ਕਿਵੇਂ ਕਰਦੀਆਂ ਨੇ, ਇਹਦੇ ਵਾਸਤੇ ਬਹੁਤ ਲੰਬੇ ਚੌੜੇ ਵਿਚਾਰਾਂ ਦੀ ਲੋੜ ਹੈਗੀ ਹੈ। ਲੇਕਿਨ ਇੱਕ ਗੱਲ ਸੱਚ ਹੈਗੀ ਹੈ, ਮੈਂ ਪਾਰਟੀ ਲੈਵਲ 'ਤੇ ਉੱਠ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਜਿੱਥੋਂ ਤੱਕ ਕਿਸਾਨ ਦੀ, ਪੰਜਾਬ ਦੇ ਕਿਸਾਨੀ ਦੀ ਹਾਲਤ ਹੈ ਨਾ ਜੀ, ਪੰਜਾਬ ਨੇ ਗ੍ਰੀਨ ਰੈਵੋਲਿਊਸ਼ਨ ਲਿਆ ਕੇ ਦੇਸ਼ ਦਾ ਢਿੱਡ ਤਾਂ ਭਰਿਆ, ਲੇਕਿਨ ਨੁਕਸਾਨ ਜਿਹੜਾ ਹੋਇਆ ਉਹ ਕਿਸਾਨ ਦਾ ਹੋਇਆ, ਪੰਜਾਬ ਦੇ ਕਿਸਾਨ ਦਾ ਹੋਇਆ। ਸਾਡੀ ਜਿਹੜੀ ਧਰਤੀ ਹੈ ਉਹ ਖਤਮ ਹੋ ਗਈ, ਸਾਡਾ ਪਾਣੀ ਖਤਮ ਹੋ ਗਿਆ, ਰਾਦਰ ਜ਼ਹਿਰੀਲਾ ਹੋ ਗਿਆ, ਧਰਤੀ ਦੀ ਫਰਟੀਲਿਟੀ ਖਤਮ ਹੋ ਗਈ ਹੈ। ਯਾਨੀ ਕਿ ਅਸੀਂ ਪਿੱਛੇ ਮੁੜ ਕੇ ਦੇਖੀ ਚੱਲੀਏ, ਅੱਗੇ ਨਾ ਕੁਝ ਕਰੀਏ, ਅੱਗੇ ਨਾ ਕੁਝ ਕਰੀਏ। ਹੁਣ ਅੱਗੇ ਦੀ ਗੱਲ, ਨੁਕਸਾਨ ਹੋ ਗਿਆ, ਮੈਂ ਅੱਗੇ ਦੀ ਗੱਲ ਹੋ ਗਿਆ ਨਾ, ਹੁਣ ਨੁਕਸਾਨ ਅੱਗੇ ਭਰਪਾਈ ਕਿਵੇਂ ਕਰਨੀ ਹੈ? ਮੈਂ ਉਹ ਦੱਸ ਰਿਹਾ, ਉਹਦੇ ਤੇ ਮੈਂ ਆ ਰਿਹਾ। ਜਿੱਥੋਂ ਤੱਕ ਭਰਪਾਈ ਦੀ ਗੱਲ ਹੈਗੀ ਹੈ, ਜਿਹੜੀਆਂ ਆਪਣੀਆਂ ਫੈਡਰਲ ਸਿਸਟਮ ਹੈਗਾ, ਸੈਂਟਰ ਸਟੇਲੇਸ਼ਨਸ ਹੈਗੀਆਂ ਨੇ, ਅੱਜ ਦੇ ਦਿਨ ਦੇ ਵਿੱਚ ਹਾਲਾਂਕਿ ਅਸੀਂ ਪੰਜਾਬ ਗਵਰਨਮੈਂਟ ਜਿਹੜੀ ਹੈਗੀ ਆ, ਅਸੀਂ ਜਿਹੜੀ ਖੇਤੀ ਪਾਲਿਸੀ ਹੈਗੀ ਨਵੀਂ ਜਿਹੜੀ ਪਾਲਿਸੀ ਹੈਗੀ ਸਾਡੀ, ਆਲਮੋਸਟ 30 ਸਪਟੰਬਰ ਤੱਕ ਅਸੀਂ ਓਬਜੈਕਸ਼ਨ ਮੰਗੇ ਸੀਗੇ, ਸਾਰਿਆਂ ਦੇ ਵਿਚਾਰ ਮੰਗੇ ਸੀਗੇ, ਉਹ ਬਹੁਤ ਜਲਦ ਸਾਡੀ ਆਉਣ ਵਾਲੀ ਹੈਗੀ ਹੈ, ਤਿਆਰ, ਆਲਮੋਸਟ ਤਿਆਰ ਹੈਗੀ ਹੈ।
ਉਹਦੇ ਵਾਸਤੇ ਜਿੰਨਾ ਸਾਡੀ ਸਟੇਟ ਦੇ ਕੋਲ ਅਧਿਕਾਰ ਖੇਤਰ ਦੇ ਵਿੱਚ ਹੈਗਾ, ਜਿੰਨਾ ਸਾਡਾ ਜਿਹੜਾ ਫਾਈਨਾਂਸ ਸਿਸਟਮ ਸਾਡਾ ਇਜਾਜ਼ਤ ਦਿੰਦਾ ਹੈਗਾ, ਉਹਦੇ ਮੁਤਾਬਕ ਅਸੀਂ ਬੈਸਟ ਪਾਲਿਸੀ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਕਿਸਾਨ ਨੂੰ ਉਸ ਹਾਲ 'ਚੋਂ ਕੱਢੇ ਜਾ ਸਕੇ। ਲੇਕਿਨ ਇਹਦੇ ਨਾਲ ਹੀ ਮੈਂ ਕੈਵਿਟ ਦੱਸਦਾ ਕਿ ਇਹ ਇਕੱਲੀ ਸਰਕਾਰ ਜਿਹੜੀ ਸਾਡੀ ਸੂਬਾ ਸਰਕਾਰ ਇਹ ਨਹੀਂ ਕਰ ਸਕਦੀ, ਨਹੀਂ ਕਰ ਸਕਦੀ ਇਕੱਲੀ, ਕਿਉਂਕਿ ਇਹਦੇ ਵਿੱਚ ਕਿਸਾਨਾਂ ਜਿਹੜੇ ਫਸਲਾਂ ਦੇ ਭਾਅ, ਡੀਜ਼ਲ ਦੇ ਭਾਅ, ਖਾਦਾਂ ਦੇ ਭਾਅ ਤੇ ਦਵਾਈਆਂ ਦੇ ਭਾਅ ਉਹ ਸਾਰੇ ਕੇਂਦਰ ਸਰਕਾਰ ਫਿਕਸ ਕਰਦੀ ਹੈਗੀ ਹੈ, ਉਹਦੇ ਵਿੱਚ ਸਾਨੂੰ ਦੋਨਾਂ ਸਰਕਾਰਾਂ ਨੂੰ ਮਿਲ ਕੇ। ਕਮਲ ਸਾਹਿਬ ਮੈਂ ਆਉਂਗਾ ਤੁਹਾਡੇ ਕੋਲ, ਆਉਂਗਾ ਇੱਕ ਛੋਟਾ ਬ੍ਰੇਕ ਲਾਉਂਦਾ, ਬ੍ਰੇਕ ਤੋਂ ਵਾਪਸ ਆਉਂਗਾ। ਸੂਬਾ ਸਰਕਾਰ ਇਕੱਲੀ ਕੁਛ ਨਹੀਂ ਕਰ ਸਕਦੀ, ਸੂਬਾ ਸਰਕਾਰ ਜੋ ਇਕੱਲੀ ਕਰ ਸਕਦੀ ਹੈ ਉਹ ਵੀ ਕਿਉਂ ਨਹੀਂ ਕਰਦੀ, ਸਵਾਲ ਇਹ ਹੈਗਾ, ਕਿਉਂਕਿ ਉਹਨਾਂ ਨੇ ਰੈਲੀ ਕਰਨੀ ਹੈ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਮੁਸੀਬਤਾਂ ਦੀ ਪੰਡ ਚੁੱਕੀ ਆਉਂਦਾ ਤਾਂ ਅਤੇ ਰੈਲੀਆਂ ਵਾਲੀ ਸਿਆਸਤ ਕੀ ਪਾ ਰਹੀ ਹੈ। ਘੁੰਮਣ ਸਾਹਿਬ ਮੇਰੇ ਦੋ ਸਵਾਲ ਹੈ ਤੁਹਾਨੂੰ। ਇੱਕ ਸਵਾਲ ਇਹ ਹੈ ਕਿ ਸੂਬਾ ਸਰਕਾਰ ਇਕੱਲੀ ਕੁਝ ਨਹੀਂ ਕਰ ਸਕਦੀ, ਦੂਜਾ ਸਵਾਲ ਮੇਰਾ ਇਹ ਹੈਗਾ ਕਿ ਜਿਹੜਾ ਵਾਰ ਵਾਰ ਮੁਆਵਜ਼ੇ ਦੀ ਗੱਲ ਆਉਂਦੀ ਹੈ, ਗਿਰਦਾਵਰੀ ਕਰੋ ਮੁਆਵਜ਼ਾ ਦੇਵੋ, ਇਹਦੇ ਵਾਸਤੇ ਕਿਹੜੀ ਪਰਫੈਕਟ ਨੀਤੀ ਹੈਗੀ ਹੈ ਜਿਹੜੀ ਬਗੈਰ ਕਿਸੇ ਵੋਟ ਦੇ ਲਾਲਚ ਤੋਂ ਕਿਸਾਨ ਲਈ ਰੱਖੀ ਜਾ ਸਕਦੀ ਹੈ? ਦੇਖੋ, ਪਹਿਲਾ ਸਵਾਲ ਜਿਹੜਾ ਤੁਹਾਡਾ ਕੀ ਹੈ ਕਿ ਇਕੱਲੀ ਸਰਕਾਰ ਸੂਬਾ ਸਰਕਾਰ ਕੁਝ ਨਹੀਂ ਕਰ ਸਕਦੀ, ਇਹ ਮੈਂ ਇਹਦੇ ਨਾਲ ਸਹਿਮਤ ਨਹੀਂ ਹਾਂ। ਠੀਕ ਹੈ, ਕਿਉਂਕਿ ਜੋ ਕੁਝ ਸਰਕਾਰਾਂ ਕਰ ਰਹੀਆਂ ਨੇ, ਪੰਜਾਬ ਦੀਆਂ ਸਰਕਾਰਾਂ, ਉਹ ਵੀ ਨਹੀਂ ਕੀਤਾ ਜੋ ਇਹ ਕਰ ਸਕਦੀਆਂ ਸਨ। ਮਸਲਨ ਖੇਤੀ ਨੀਤੀ ਤਾਂ ਸੈਂਟਰ ਨੇ ਨਹੀਂ ਬਣਾਉਣੀ, ਖੇਤੀ ਨੀਤੀ ਤਾਂ ਸੂਬਾ ਸਰਕਾਰ ਨੇ ਬਣਾਉਣੀ ਹੈ, ਪਾਣੀ ਨੀਤੀ ਸੂਬਾ ਸਰਕਾਰ ਨੇ ਬਣਾਉਣੀ ਹੈ। ਇਸ ਤੋਂ ਇਲਾਵਾ ਮੈਨੂੰ ਲੱਗਦਾ ਕਿ ਇਹ ਪੋਲੀਟੀਕਲ ਪਾਰਟੀਆਂ ਸਾਡੀਆਂ ਜਿਹੜੀਆਂ ਨੇ, ਇਹਨਾਂ ਨੂੰ ਇੱਕ ਵਨ ਮੈਨ ਅਪਸ਼ਿਪ ਦੀ ਬਜਾਏ ਇਹਨਾਂ ਨੂੰ ਇਕੱਠੇ ਹੋ ਕੇ ਇੱਕ ਹਮਲਾ ਮਾਰਨ ਦੀ ਲੋੜ ਹੈ ਕਿ ਭਾਈ ਜੇ ਤੁਸੀਂ ਫਸਲ ਦਾ ਭਾਅ ਪੂਰਾ ਨਹੀਂ ਦੇ ਰਹੇ ਤਾਂ ਅਸੀਂ ਇਸ ਮੱਦ 'ਤੇ ਇਕੱਠੇ ਹਾਂ। ਦੂਜਾ, ਸਾਡਾ ਬਾਰਡਰ ਸਟੇਟ ਹੈ, ਅਕਰਾਸ ਦਾ ਪਾਰਟੀ ਮੈਨੂੰ ਸਾਰੀਆਂ ਪਾਰਟੀਆਂ ਦੱਸ ਦਿਓ ਜਿਨ੍ਹਾਂ ਨੇ ਇਕੱਠੇ ਹੋ ਕੇ ਇਹ ਕਿਹਾ ਹੋਏ ਕਿ ਸਾਡੇ ਅਸੀਂ ਬਾਰਡਰ ਸਟੇਟ ਹੈ, ਸਾਨੂੰ ਆ ਸਪੈਸ਼ਲ ਕੈਟੇਗਰੀ ਇਸ ਲੈਵਲ 'ਤੇ ਚਾਹੀਦੀ ਹੈ, ਜਾਂ ਵਾਹਗਾ ਬਾਰਡਰ ਖੋਲ੍ਹਣ ਦੇ ਸਰਕਾਰਾਂ 'ਤੇ ਪ੍ਰੈਸ਼ਰ ਪਾਇਆ ਹੋਵੇ ਸੈਂਟਰ। ਮੈਂ ਅੱਜ ਦੀ ਗੱਲ ਨਹੀਂ ਕਰਿਆ, ਮੈਂ ਕੱਲ੍ਹ ਦੀ ਕਰੀ, ਪਰਸੋਂ ਦੀ ਕਰਿਆ ਕਿ ਇਹਨਾਂ ਨੇ ਇਕੱਠੇ ਹੋ ਕੇ ਕੇਂਦਰ ਸਰਕਾਰ ਨੂੰ ਕਦੇ ਵੀ ਕਿਹਾ ਹੋਵੇ ਲੋਬਿੰਗ ਕਰਕੇ ਕਿ ਭਾਈ ਵਾਹਗਾ ਬਾਰਡਰ ਸਾਡਾ ਖੋਲ੍ਹੋ, ਸਾਡਾ ਕਿਸਾਨ ਸਾਡਾ ਪੰਜਾਬ ਤਾਂ ਵੱਸਦਾ ਜੇ ਇੱਧਰੋਂ ਸਾਡਾ ਟ੍ਰੇਡ ਸ਼ੁਰੂ ਹੋਵੇ, ਕਦੇ ਵੀ ਨਹੀਂ ਕੀਤਾ। ਹੁਣ ਦੂਜੀ ਗੱਲ, 2014 'ਚ ਜਦੋਂ ਇਲੈਕਸ਼ਨਾਂ ਹੁੰਦੀਆਂ ਨੇ ਤਾਂ ਭਾਜਪਾ ਜਿਹੜੀ ਹੈ ਉਹ ਕਹਿੰਦੀ ਹੈ ਕਿ ਅਸੀਂ ਸਵਾਮੀਨਾਥਨ MSP ਦੇਵਾਂਗੇ। ਠੀਕ ਹੈ, 2014 ਬਣਨ ਤੋਂ ਬਾਅਦ ਸੁਪਰੀਮ ਕੋਰਟ 'ਚ ਐਫੀਡੈਵਿਟ ਜਾਂਦਾ ਹੈ ਕਿ ਅਸੀਂ ਇਹ ਨਹੀਂ ਕਰ ਸਕਦੇ। ਹੁਣ ਜਦੋਂ 2019 ਦੀਆਂ ਇਲੈਕਸ਼ਨਾਂ ਆ ਰਹੀਆਂ ਨੇ ਤਾਂ ਉਹਦੇ ਵਿੱਚ ਇੱਕ ਬੜੇ ਟੇਢੇ ਵਿੰਗੇ ਢੰਗ ਨਾਲ ਉਹ ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਕੋਸ਼ਿਸ਼ ਕੀ ਹੈ ਕਿ ਐਜ਼ ਇਕਨੋਮਿਸਟ ਮੈਂ ਤੁਹਾਨੂੰ ਦੱਸਦਾ ਹਾਂ ਕਿ C2+MSP C2+50% ਹੈ। C2 ਕਾਸਟ ਜੇ ਤੁਸੀਂ ਕਹੋਗੇ ਮੈਂ ਐਕਸਪਲੇਨ ਕਰ ਦਾਂ। ਹੁਣ ਇਹ ਜਿਹੜੀ ਸਰਕਾਰ ਦੇਣ ਲਈ ਜਿਹੜਾ ਐਲਾਨ ਕੀਤਾ ਹੈ ਉਹ ਹੈ A2+FL। ਠੀਕ ਹੈ, ਉਹ C2 ਨਾਲੋਂ ਕਿਤੇ ਘੱਟ ਹੈ। ਮੈਂ 2007 ਤੋਂ ਲੈ ਕੇ 2019-09 ਤੱਕ ਪੰਜਾਬ ਸਰਕਾਰ ਦਾ ਜਿਹੜੇ ਕਮੇਟੀ ਬਣੀ ਸੀ MSP ਕਮੇਟੀ, ਉਹਦਾ ਮੈਂ ਚੇਅਰਮੈਨ ਵੀ ਰਿਹਾ ਹੈਗਾ। ਉਸ ਵੇਲੇ CM ਬਾਦਲ ਸਾਹਿਬ ਕਹਿਣ ਲੱਗੇ, ਪ੍ਰੈਸ ਸਾਹਿਬ ਤੁਸੀਂ ਉਹ ਤਾਂ ਰਿਕਮੈਂਡ ਨਹੀਂ ਕੀਤੀ ਕਿ ਹੋਲਸੇਲ ਪ੍ਰਾਈਸ ਇੰਡੈਕਸ ਨਾਲ ਜੋੜ ਦਿਓ। ਅਸੀਂ ਕਿਹਾ ਜੀ ਇਹ ਫਾਰਮਰ ਦੇ ਹਿੱਤ 'ਚ ਨਹੀਂ ਜਾਂਦੀ। ਔਰ ਬਾਅਦ 'ਚ ਇਹਨਾਂ ਦੇ ਨੇਤਾ TV 'ਤੇ ਵੀ ਕਹਿੰਦੇ ਰਹੇ ਕਿ ਸਾਨੂੰ ਐਕਸਪਰਟਸ ਨੇ ਦੱਸ ਦਿੱਤਾ ਹੈ। ਫਿਰ ਸਵਾਮੀਨਾਥਨ ਮੈਂ 2015 'ਚ ਵੀ ਲਿਖਿਆ ਸੀ ਕਿ ਨਾ ਕਿਸੇ ਨੇ ਦੇਣੀ ਆ ਨਾ ਮਿਲਣੀ ਆ। ਇਸ ਦੇ ਨਾਲ ਜਿਹੜੇ ਦੂਜੇ ਮੁੱਦੇ ਨੇ, ਸਵਾਮੀਨਾਥਨ ਨੇ ਕਿਹਾ ਕਿ ਪਿੰਡ ਦੀ ਐਜੂਕੇਸ਼ਨ ਠੀਕ ਕਰੋ, ਪਿੰਡ ਦੀ ਹੈਲਥ ਡਿਲੀਵਰੀ ਸਿਸਟਮ ਠੀਕ ਕਰੋ, ਪਿੰਡ ਦਾ ਇਨਫਰਾਸਟ੍ਰਕਚਰ ਠੀਕ ਕਰੋ। ਉਸ 'ਤੇ ਕੋਈ ਨਾ ਤਾਂ ਤੁਹਾਡੀ ਕੋਈ ਪੋਲੀਟੀਕਲ ਪਾਰਟੀ ਐਜੀਟੇਸ਼ਨ ਕਰ ਰਹੀ ਹੈ, ਨਾ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ। ਚਲੋ ਪੋਲੀਟੀਕਲ ਪਾਰਟੀਆਂ ਤਾਂ ਪੋਲੀਟਿਕਸ ਕਰਨ, ਕਿਸਾਨ ਜਥੇਬੰਦੀਆਂ ਵੀ ਉਸ ਪਾਸੇ ਨੇ। ਦੂਜੀ ਗੱਲ ਕਿ ਪੰਜਾਬ ਸਰਕਾਰ ਨੂੰ ਕਿੰਨੇ ਰੋਕਿਆ ਸੀ ਕਿ ਭਾਈ ਤੁਸੀਂ ਆੜਤੀਆਂ ਤੋਂ ਡਾਇਰੈਕਟ ਪੇਮੈਂਟ ਨਾ ਕਰਾਓ, ਇਹ ਤਾਂ ਕੇਂਦਰ ਸਰਕਾਰ ਨੇ ਨਹੀਂ ਕਰਨਾ। ਪਿੰਡ ਦੀ ਐਜੂਕੇਸ਼ਨ 'ਤੇ ਪੈਸਾ ਖਰਚਣ ਤੋਂ ਕਿੰਨੇ ਰੋਕਿਆ, ਪਿੰਡ ਦੀ ਜਿਹੜਾ ਕਰਜ਼ਾ ਜਿਹੜਾ ਹੈ ਫਜ਼ੂਲ ਸੰਗਤ ਦਰਸ਼ਨ ਕਰਕੇ ਜਾਂ ਕਰਜ਼ਾ ਲੈ ਕੇ ਕਰਜ਼ਾ ਮਾਫ਼ ਕਰਨਾ, ਇਹ ਕਿੱਧਰ ਦੀ ਇਕਨੋਮਿਕਸ? ਇਟਸ ਬੈਡ ਇਕਨੋਮਿਕਸ, ਬੈਡ ਪੋਲੀਟਿਕਸ। ਇਹਦੇ ਨਾਲ ਜਦੋਂ ਪਹਿਲਾਂ ਬਿਜਲੀ ਫ੍ਰੀ ਕੀਤੀ ਉਦੋਂ ਵੀ ਹਾਰੀ ਉਹ ਪਾਰਟੀ, ਮੁੜ ਕੇ ਜਿਹੜੀ ਪਾਰਟੀ ਨੇ ਕੀਤੀ ਉਹ ਵੀ ਹਾਰੀ। ਮੈਂ ਇਹਨਾਂ ਨੂੰ ਇੱਕ ਨੋਟ ਵੀ ਭੇਜਿਆ ਸੀ ਹੁਣ ਦੀ ਸਰਕਾਰ ਨੂੰ ਵੀ, ਔਰ ਮੈਂ ਪਹਿਲਾਂ ਅਖਬਾਰ 'ਚ ਵੀ ਲਿਖਿਆ ਕਿ ਤੁਸੀਂ ਜਿਹੜਾ
ਹੁਣ ਤੱਕ ਦਾ ਜਿਹੜਾ ਦੇ ਰਹੇ ਹੋ ਤੁਸੀਂ 10 ਏਕੜ ਤੱਕ ਦੇ ਦਿਓ ਤੁਹਾਨੂੰ ਹਰ ਸਾਲ 3000 ਕਰੋੜ ਰੁਪਈਆ ਬਚੇਗਾ 10 ਏਕੜ ਤੋਂ ਉੱਪਰ ਵਾਲੇ ਨੂੰ ਨਾ ਦਿਓ ਉਹ 3000 ਕਰੋੜ ਰੁਪਈਆ ਪਿੰਡ ਦੀ ਐਜੂਕੇਸ਼ਨ ਹੈਲਥ ਇਨਫਰਾਸਟ੍ਰਕਚਰ ਤੇ ਲਾਓ ਪਿੰਡਾਂ 'ਚ ਲਾਓ ਹੋਰ ਕਿਤੇ ਨਾ ਲਾਓ ਔਰ ਇਹਦੇ ਨਾਲ ਪਿੰਡ ਦੀ ਡਿਵੈਲਪਮੈਂਟ ਹੋ ਜਾਏਗੀ ਅਜੇ ਗਲੀਆਂ ਨਾਲੀਆਂ 'ਚੋਂ ਹੀ ਨਹੀਂ ਪਿੰਡ ਨਿਕਲਿਆ ਸਾਰੀ ਜੋ ਹੁਣ ਤੱਕ ਇਨਵੈਸਟਮੈਂਟ ਗਲੀਆਂ ਨਾਲੀ 'ਚ ਮੇਰਾ ਇੱਕ ਸਵਾਲ ਰਹੇਗਾ ਤੁਸੀਂ ਬਹੁਤ ਵਿਸਥਾਰ ਸਾਹਿਬ ਦੱਸਿਆ ਹੈਗਾ ਜਿਹੜਾ ਮੈਂ ਕਿਹਾ ਸੀਗਾ ਵੀ ਜਿਹੜਾ ਕੁਦਰਤੀ ਕਰੋਪੀ ਕਰਕੇ ਨੁਕਸਾਨ ਹੁੰਦਾ ਉਹਦਾ ਮੁਆਵਜ਼ਾ ਉਹਦੇ ਵਾਸਤੇ ਕਿਹੜੀ ਨੀਤੀ ਹੋਣੀ ਚਾਹੀਦੀ ਕਿ ਸੀ2 ਵਿੱਚ ਹੀ ਰੁਲ ਗਿਆ ਸਾਰਾ ਕੁਝ ਨਹੀਂ ਮੈਂ ਦੱਸਦਾ ਉਹਦਾ 2-2.5 ਸਾਲ ਪਹਿਲਾਂ ਅਕਾਲੀ ਦਲ ਸਰਕਾਰ ਵੇਲੇ ਪ੍ਰਧਾਨ ਮੰਤਰੀ ਕਿਸਾਨ ਫਸਲ ਬੀਮਾ ਯੋਜਨਾ ਆਈ ਸੀ ਔਰ ਮੈਂ ਉਸ ਡਿਸਕਸ਼ਨ ਦਾ ਪਾਰਟ ਸੀ ਆਈ ਵਾਜ਼ ਸਪੈਸ਼ਲੀ ਇਨਵਾਈਟਡ ਕਿ ਸਾਡੇ ਕੋਲੋਂ ਨਹੀਂ ਸਾਂਭੇ ਜਾਣ ਕੇਂਦਰ ਦੀ ਟੀਮ ਤੁਸੀਂ ਆਓ ਅਸੀਂ ਉਹਨਾਂ ਨੂੰ ਕਿਹਾ ਕਿ ਭਾਈ ਸਾਡਾ ਤਾਂ ਕਿਸਾਨ ਡੀਜ਼ਲ ਬਾਲ ਕੇ ਕਦੀ ਵੀ ਸੋਕਾ ਪਿਆ ਹੋਵੇ ਤਾਂ ਵੀ ਸਾਡਾ ਝਾੜ ਨਹੀਂ ਕੱਟਦਾ ਤੁਸੀਂ ਸਾਡੇ ਝਾੜ ਦੇ ਇੰਸ਼ੋਰੈਂਸ ਕਰੋ ਬਾਕੀ ਅਸੀਂ ਆਪੇ ਕਰ ਲਾਂਗੇ ਉਸ ਪਾਸੇ ਆਈ ਨਹੀਂ ਉੱਥੇ ਫੈਸਲਾ ਹੋਇਆ ਉਸ ਵੇਲੇ ਦੇ ਜਿਹੜੇ ਉਹ ਮਤਲਬ ਸੈਕਟਰੀ ਸਨ ਉਹ ਵੀ ਕਹਿ ਰਹੇ ਸੀ ਸਾਰਾ ਫੈਸਲਾ ਕੇਂਦਰ ਦੇ ਸੈਕਟਰੀ ਵੀ ਆਏ ਸੀ ਕਿ ਅਸੀਂ 1 ਮਹੀਨੇ ਦੇ ਵਿੱਚ ਆਪਣਾ ਕਸਟੋਮਾਈਜ਼ਡ ਪੰਜਾਬ ਦੀ ਪੋਲਿਸੀ ਦੇਵਾਂਗੇ ਉਹ 3 ਸਾਲ ਹੋ ਗਏ ਅਜੇ ਤੱਕ ਕੋਈ ਪੋਲਿਸੀ ਨਹੀਂ ਆਈ ਕਿ ਜੇ ਤੁਹਾਡੇ ਕੋਲ ਫਸਲ ਬੀਮਾ ਯੋਜਨਾ ਹੋਵੇ ਪ੍ਰੋਪਰ ਤਾਂ ਉਹ ਵੀ ਇੱਕ ਹੱਲ ਹੋ ਸਕਦਾ ਕੋਈ ਐਸੀ ਗੱਲ ਨਹੀਂ ਗੀ ਠੀਕ ਹੈ ਅਰਜੀ ਗੁਜ਼ਾਰਾ ਸਾਹਿਬ ਜਿਹੜੀ ਇੱਕ ਇਹਨਾਂ ਨੇ ਗੱਲ ਕਹੀ ਹੈ ਕਿ ਝਾੜ ਦਾ ਇੰਸ਼ੋਰੈਂਸ ਹੋਣਾ ਚਾਹੀਦਾ ਅਤੇ ਹੁਣ ਤਾਂ ਝੋਨੇ ਦਾ ਝਾੜ ਹੈ ਇੱਕ ਮਿੰਟ ਮੈਂ ਕਲੀਅਰ ਝਾੜ ਸਾਡਾ ਘਟਦਾ ਨਹੀਂ ਇਸ ਕਰਕੇ ਉਹਦੇ ਕੋਈ ਇੰਸ਼ੋਰੈਂਸ ਮੈਂ ਕਹਿੰਦਾ ਜਿਹੜੀ ਐਕਸਟਰਾ ਕਾਸਟ ਲੱਗਦੀ ਹੈ ਸਾਡੀ ਐਕਸਟਰਾ ਕਾਸਟ ਲੱਗਦੀ ਉਹ ਤੇ ਡੀਜ਼ਲ ਅਸੀਂ ਬਾਲਦੇ ਹਾਂ ਬਿਜਲੀ ਬਾਲਦੇ ਹਾਂ ਬਿਲਕੁਲ ਉਹਦਾ ਜਿਹੜੀ ਇਨਪੁਟ ਕਾਸਟ ਹੈ ਸਾਡੀ ਉਹਦੀ ਗੱਲ ਕਰ ਰਹੇ ਹਾਂ ਅਰਜੀ ਗੁਜ਼ਾਰਾ ਸਾਹਿਬ ਹੁਣ ਦੱਸੋ ਵੀ ਇਹ ਕਿਸਾਨ ਜਿਹੜਾ ਮੁਆਵਜ਼ਾ ਮੰਗਦੇ ਪਏ ਆ ਕੁਦਰਤੀ ਕਰੋਪੀ ਆਈ ਹੈ ਫਿਰ ਵੀ ਆ ਸਕਦੀ ਹੈ ਕਿਸਾਨ ਕਹਿੰਦੇ ਆ ਵੀ ਸਾਡਾ ਪੱਕਾ ਹੱਲ ਕਰੋ ਜਿਹੜੀ ਇਹਨਾਂ ਨੇ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦੀ ਗੱਲ ਕੀਤੀ ਉਹ ਹਰਿਆਣੇ 'ਚ ਲਾਗੂ ਹੈ ਹਰਿਆਣੇ ਦੇ ਵਿੱਚ ਵੀ ਕਿਸਾਨ ਆਪਣੇ ਆਪ ਕੱਟ ਕਰਵਾ ਰਹੇ ਜਿਨ੍ਹਾਂ ਕੋਲ ਜੋ ਕਰਜ਼ ਲੈਂਦੇ ਨੇ ਉਹ ਕਰਜ਼ ਦੇਣ ਵਾਲੀ ਸੰਸਥਾਵਾਂ ਪਹਿਲਾਂ ਬਿਨਾਂ ਦੱਸੇ ਕਰਵਾ ਦਿੰਦੀਆਂ ਨੇ ਕਿਸਾਨ ਨੂੰ ਪਤਾ ਵੀ ਨਹੀਂ ਹੁੰਦਾ ਉੱਥੇ ਵੀ ਕਿਸਾਨ ਦੀ ਬਹੁਤ ਬੁਰੀ ਹਾਲਤ ਹੈ 3 ਦਿਨ ਪਹਿਲਾਂ ਸਰਸੇ ਦੇ ਵਿੱਚ ਇੱਕ ਐਜੀਟੇਸ਼ਨ ਹੋਇਆ ਕਿਸਾਨ ਟੰਕੀ 'ਤੇ ਚੜ੍ਹ ਗਏ ਪਾਣੀ ਦੀ ਅਤੇ ਰਾਤੋ ਰਾਤ ਮੁੱਖ ਮੰਤਰੀ ਨੂੰ ਬੁਲਾ ਲਿਆ ਉਹਨਾਂ ਨੂੰ ਅੱਜ ਤੋਂ ਮਹੀਨਾ ਪਹਿਲਾਂ ਕਹਿ ਕੇ ਆਏ 10 ਦਿਨ 'ਚ ਦੇ ਦਿਆਂਗੇ ਡਬਲ ਹੀ ਕਹਿ ਕੇ ਆਏ ਮੁਆਵਜ਼ਾ ਦੇ ਦਿਆਂਗੇ ਮੁਆਵਜ਼ਾ ਕਦੋਂ ਦਾ 2016-17 ਦਾ ਬੀਮਾ ਕੰਪਨੀਆਂ ਨੇ ਦੇਣਾ ਨਰਮੇ ਦੀ ਫਸਲ ਸਾਰੀਆਂ ਕੰਪਨੀਆਂ ਪ੍ਰਾਈਵੇਟ ਨੇ ਨਰਮੇ ਦੀ ਫਸਲ ਨੂੰ ਸਫੇਦ ਮੱਖੀ ਪੈ ਗਈ ਸੀ ਜਿਹਦੇ ਕਰਕੇ ਨੁਕਸਾਨ ਹੋਇਆ ਫਿਰ ਚੰਡੀਗੜ੍ਹ ਬੁਲਾ ਕੇ ਖਾਣਾ ਖਵਾ ਕੇ ਉਹਨਾਂ ਨੂੰ ਕਿਹਾ ਕਿ ਹੁਣ ਮੈਂ 1 ਮਹੀਨੇ ਦੇ 10 ਅਕਤੂਬਰ ਤੱਕ ਤੁਹਾਨੂੰ ਦੇ ਦਿਆਂਗਾ ਇਹ 2016-17 ਦਾ ਹੈ ਪ੍ਰਧਾਨ ਮੰਤਰੀ ਬੀਮਾ ਯੋਜਨਾ ਦਾ ਪੈਸਾ ਆਉਣਾ ਹੈ ਉਹਨਾਂ ਨੇ ਕਿਹਾ 10 ਅਕਤੂਬਰ ਤੱਕ ਕੰਪਨੀਆਂ ਨੇ ਨਾ ਦਿੱਤਾ ਤਾਂ ਮੈਂ ਦੇ ਦਿਆਂਗਾ ਇਹ ਗੱਲ ਹੋਈ ਹੈ ਹੁਣ ਤੁਸੀਂ ਤਾਂ ਉਹਨੂੰ ਵੇਖ ਲਓ ਦੂਜੀ ਗੱਲ ਕੀ ਹੈ ਕਿ ਉਹ ਵੀ ਕੀ ਕਰਦੇ ਨੇ ਆਹ ਫਸਲ ਦਾ ਅੱਜ ਪੈ ਗਿਆ ਬਰਸਾਤ ਹੋ ਗਈ ਨੁਕਸਾਨ ਹੋ ਗਿਆ 72 ਘੰਟੇ ਦੇ ਵਿੱਚ ਤੁਸੀਂ ਬੀਮਾ ਕੰਪਨੀਆਂ ਨੂੰ ਸੂਚਨਾ ਦਿਓਗੇ ਤਾਂ ਮੰਨਣਗੇ ਨਹੀਂ ਤਾਂ ਨਹੀਂ ਮੰਨਣਗੇ ਦੇਖੋ ਨਾ ਕਿੰਨੇ ਖੇਲ ਨੇ ਉਸ ਤੋਂ ਬਾਅਦ ਮੇਰੀ ਸਮਝ ਇਹ ਹੈ ਕਿ 2 ਗੱਲਾਂ ਸਪੈਸੀਫਿਕ ਕਰਨ ਦੀ ਲੋੜ ਹੈ ਇੱਕ ਤਾਂ MSP C2 ਜਿਹਨਾਂ ਦੀ ਜਿਹਦੀ ਗੱਲ ਘੁੰਮਣ ਸਾਹਿਬ ਨੇ ਕੀਤੀ C2 ਮਤਲਬ ਤੁਹਾਡੀ ਜ਼ਮੀਨ ਜਿਹੜੀ ਹੈ ਉਹਦੀ ਵੀ ਲਾਗਤ ਉਹਦੇ ਵਿੱਚ ਸ਼ਾਮਿਲ ਕੀਤੀ ਜਾਵੇ ਘੁੰਮਣ ਸਾਹਿਬ ਇਹੀ ਹੈ ਰੈਂਟ ਹੁੰਦਾ ਜਿਹੜਾ ਸਾਲ ਦਾ ਠੇਕਾ ਕਹਿ ਲਓ ਰੈਂਟ ਕਹਿ ਲਓ ਉਹ ਸ਼ਾਮਿਲ ਕੀਤਾ ਜਾਵੇ ਜੇ ਉੱਥੇ ਉਹਦਾ 1.5 ਗੁਣਾ ਤੁਸੀਂ ਉਹਦਾ ਭਾਅ ਦਿਓ ਅਤੇ ਬੀਮਾ ਜਿਹੜਾ ਦੇਣਾ ਹੈ ਜਾਂ ਮੁਆਵਜ਼ਾ ਦੇਣਾ ਉਹ ਵੀ ਉਸੇ ਰੇਸ਼ੋ ਨਾਲ ਦਿਓ ਕਿ ਜੇ ਨੁਕਸਾਨ ਹੋ ਗਿਆ ਤੁਸੀਂ MSP ਦਾ ਅਤੇ ਉਹਦੀ ਝਾੜ ਦਾ ਅੰਦਾਜ਼ਾ ਲਾ ਕੇ ਉਸ ਰੇਟ ਨਾਲ ਜੇ ਦੇਣੇ ਹੋ ਤਾਂ ਫਿਰ ਠੀਕ ਹੋਊਗਾ ਹੁਣ ਕਿਸਾਨ ਨੂੰ ਕੀ ਮਿਲੇਗਾ ਮੇਰਾ ਸਵਾਲ ਬੜਾ ਸਿੰਪਲ ਹੈ ਮੈਂ ਇਹ ਕਹਿ ਰਿਹਾ ਤੁਹਾਡੇ TV ਤੇ ਉਹ ਦੇਖ ਰਿਹਾ ਨਾ ਫਸਲ ਗਈ ਹੈ ਇਹ ਸੈਟੇਲਾਈਟ ਨਾਲ ਕਿਉਂ ਨਹੀਂ ਆ ਸਕਦੀ ਮੈਂ ਇਹੀ ਸਵਾਲ ਕਰ ਰਿਹਾ ਸੀ ਜਦੋਂ ਤੁਹਾਡੇ ਤੁਸੀਂ ਹਰ ਫਸਲ ਦਾ ਇਹ ਆਂਕਲਨ ਕਰਦੇ ਹੋ ਕਿ ਐਤਕੀ ਇੰਨਾ ਬਾਜਰਾ ਹੋਣਾ ਜਾ ਰਿਹਾ ਇੰਨਾ ਧਾਨ ਹੋਣ ਜਾ ਰਿਹਾ ਇੰਨਾ ਕਣਕ ਹੋਣ ਜਾ ਰਹੀ ਹੈ ਤੇ ਫਿਰ ਅਚਾਨਕ ਤੁਹਾਨੂੰ ਗਿਰਦਾਵਰੀਆਂ ਦੀ ਲੋੜ ਹੈ ਗਿਰਦਾਵਰੀਆਂ ਦੀ ਬਜਾਏ ਜਿਨ 10 ਦਿਨ ਦੇ ਵਿੱਚ ਉਹਦੀ ਫਸਲ ਮਾਰਕੀਟ 'ਚ ਆਉਣੀ ਸੀ ਪੈਸਾ ਆਉਣਾ ਸੀ 10 ਦਿਨ 'ਚ ਤੁਸੀਂ ਪੈਸਾ ਦਿਓ ਉਸ ਰੇਟ ਨਾਲ ਦਿਓ ਉਸ ਇਲਡ ਦੇ ਮੁਤਾਬਿਕ ਦਿਓ ਤੇ ਤੁਹਾਡੀ ਗੱਲ ਠੀਕ ਹੋ ਜਾਊਗੀ ਕਿਸਾਨ ਦਰਦਾਂ ਦੀ ਟੋਕਰਾ ਖਾਵੇਗਾ ਜਿੱਥੇ ਬੀਮਾ ਯੋਜਨਾ ਨਹੀਂ ਗੀ ਉੱਥੇ ਸਰਕਾਰਾਂ ਦਾ ਫਰਜ਼ ਬਣਦਾ ਕਿ ਸਰਕਾਰ ਕਿਸਾਨ ਨੂੰ ਉਹੀ ਲਾਭ ਦੇਵੇ ਜੇ ਬੀਮੇ ਦੇ ਵਿੱਚ ਉਹਨੂੰ ਮਿਲਦੇ ਹੁਣ ਕਿਸਾਨ ਦਰਦਾਂ ਦੀ ਟੋਕਰਾ ਖਾਵੇਗਾ ਗੁਦਾਰਾ ਸਾਹਿਬ ਦਰਦਾਂ ਦੀ ਟੋਕਰਾ ਖਾਵੇਗਾ ਕਿਸਾਨ ਹੁਣ ਜੇ ਇਸੇ ਤਰ੍ਹਾਂ ਕਦੇ ਕਿਸੇ ਇਸ਼ੂ ਤੇ ਕਦੇ ਕਿਸੇ ਇਸ਼ੂ ਤੇ ਰਾਜਨੀਤੀ ਹੁੰਦੀ ਰਹੀ ਤੇ ਕਿਸਾਨ ਦੇ ਮੁੱਦੇ ਤੇ ਰਾਜਨੀਤੀ ਕੇਂਦਰਿਤ ਨਾ ਹੋਈ ਸਿਰਫ ਵੋਟ ਦੀ ਰਾਜਨੀਤੀ ਹੋਈ ਤੇ ਕਿਸਾਨ ਨਾਲ ਫੇਰ ਹੋਈ ਵਾਪਰਨਾ ਹੈ ਪਰ ਮੈਨੂੰ ਲੱਗਦਾ ਪੰਜਾਬ ਦਾ ਹੋਵੇ ਹਰਿਆਣੇ ਦਾ ਹੋਵੇ ਦੇਸ਼ ਦਾ ਹੋਵੇ ਕਿਸਾਨ ਜਾਗ ਰਿਹਾ ਉਹ ਸਵਾਲ ਕਰ ਰਿਹਾ ਤੇ ਹੁਣ ਸਰਕਾਰਾਂ ਨੂੰ ਝੁਕਣਾ ਪਏਗਾ ਠੀਕ ਹੈ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂਗੇ ਆਖਰੀ ਹਿੱਸੇ ਵਿੱਚ ਹੋਵਾਂਗੇ ਕਿਸਾਨ ਜਾਗ ਰਿਹਾ ਤੁਸੀਂ ਜਾਗ ਰਹੇ ਹੋ ਅਸੀਂ ਤੁਹਾਡੇ ਨਾਲ ਖੜੇ ਹਾਂ ਸਵਾਲ ਇਹਨਾਂ ਨੂੰ ਪੁੱਛਣੇ ਸ਼ੁਰੂ ਕਰ ਦਿਓ ਜਿਹੜੀ ਸੈਟੇਲਾਈਟ ਦੀ ਗੱਲ ਘੁੰਮਣ ਸਾਹਿਬ ਨੇ ਹੁਣ ਵੀ ਕੀਤੀ ਹੈਗੀ ਹੈ ਇਹ ਸੈਟੇਲਾਈਟ ਬਹੁਤ ਮਹੱਤਵਪੂਰਨ ਹੈ ਇਸ ਸੈਟੇਲਾਈਟ ਦੇ ਵਿੱਚ ਵਿਲ ਪਾਵਰ ਲੁਕੀ ਹੋਈ ਹੈ ਵਿਲ ਪਾਵਰ ਹੈ ਤਾਂ ਸੈਟੇਲਾਈਟ ਚੱਲ ਵੀ ਪਵੇਗਾ ਤੁਹਾਡੀਆਂ ਫਸਲਾਂ ਨੂੰ ਦੇਖ ਵੀ ਲਵੇਗਾ ਸਾਡਾ ਕੈਮਰਾ ਦੇਖ ਸਕਦਾ ਇਹਨਾਂ ਦਾ ਸੈਟੇਲਾਈਟ ਕਿਉਂ ਨਹੀਂ ਦੇਖ ਸਕਦਾ ਮੇਰੇ ਤੋਂ ਵਾਪਸ ਆ ਰਹੇ ਮੁਸੀਬਤਾਂ ਦੀ ਪੰਡ ਚੁੱਕੀ ਆਂਦਾ ਤਾਂ ਅਤੇ ਰੈਲੀਆਂ ਵਾਲੀ ਸਿਆਸਤ ਕੀ ਪਾਰ ਰਹੀ ਹੈ ਚੰਦ ਸਿੰਘ ਬਰਾੜ ਸਵਾਲ ਇਹ ਹੈਗਾ ਖੇਤੀ ਨੀਤੀ ਵੀ
देखो मैं दोनों अर्थशास्त्री मेरे सत्कार योग ने, मैं कोई इन्हों की गलू क्रिटिसाइज नहीं करता, तो ना ही जी अज साड़ी सरकार है तो मैं इस करके कल कांग्रेस में बैठा गालों कटी जाऊँ। मैं ना तो इन्हों की गल चो निकलिया भी दो लाइनों के सरकार दस देना भी भाई आह तो कर लो, तो ना इन्हों की चो निकलिया कि दो लाइनों आह कर लो। मेरी यह बेनती है भी ये जड़िया गल्ला है ये सुनने बहुत चंगी लगती हैं, आह कर लेना चाहिए, आह हो जाना चाहिए, आ हो जाना। हाँ एक गल चंकी सुनने लगती है कि जे स्वामीनाथन कमेटी की रिपोर्ट ए टू फार्मूला जिम्मे इन्होंने दस ए टू लागू है सी टू हो जाए, सी टू हो जाए तो किसान का जोड़ा है वो काफ़ी सह सौखा हो सकता है। पर हूँ जो 70-72 साल जे पहल तो ये होंगे तो अब किसान की दुर्दशा नहीं होनी। इस करके मैं किसी एक धिर दोषी ठहरे जाव वो सियासत करने वाली गल है, पर मैं एक बेनती कर दिया किसान की हालत जी है दिनों दिन माड़ी है और जिमें आ फसल जो हो जाती है तो अज जो तुम किसी मेरी दो चार बंद गल हुई तो वो तो बोलिया नहीं जाता, वह गल इन्ना भरया हुआ क्योंकि जिहोजा घरे कोई मौत हो जाए तो जिहोजी पक्की हुई फसल के उत्ते यह जी आफत आ जी। इस करके जरूर कोई ना कोई जिमें इंश्योरेंस वाली गल है जे इन्हों के वेले कोई गल कमी पेशी रह गई है तो हूँ ये सरकार को कढ लेनी चाहिए है, पर कोई ना कोई हल का हर जो जवाब तुम्हें दिता ना तुम पूरी सियासत को सेव कर लिया आपदे आप भी सेव कर लिया, यदि मतलब है किसान हम सवाल पूछना बंद कर दे। नहीं तुम के बी जी एक गल गल रौला यही है भी मैं होर की कह दिया की कम तुसी ये गल की है कि अर्थशास्त्री दस देन दो दो लाइन आवे दस नहीं ना खेती ना खेती नीति पानी नीति मैं बड़े बड़े सुक्ता नाल सुन रहे हो वो तो राजनीति शास्त्र करदे हो नाल वो समाज दे नाल जुड़े हो जगिंदर जी नाल जुड़े हो खेती मैं एक सवाल करना चाहता हूं दो लाइन में दस सकते हो मैं एक लाइन च दसांगा जेडी सरकार सरकार सालों साल अकाली दल भी रहा सरकार दे विच रहण तो बाद अर्थशास्त्री नु बिठा के नहीं समझ सकी ਉਹ ਇੱਕ ਸ਼ਬਦ ਚ ਕਿਵੇਂ ਸਮਝ ਸਕਦੀ ਹੈ ਦਿੱਕਤ ਇਹ ਹੈ ਕਿਉਂਕਿ ਤੁਹਾਡੇ ਨੀਅਤ ਨਹੀਂ ਤੁਹਾਡੇ ਕੰਸਰਨ ਨਹੀਂ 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 ਤੁਹਾਡੇ ਕੋਲ ਅਰਥਸ਼ਾਸਤਰ ਨਹੀਂ ਗੁੰਗਾਰਾ ਸਾਹਿਬ ਇਹ ਗੱਲਾਂ ਦਾ ਕੜਾ ਹੈ ਜਿੰਨਾ ਮਰਜ਼ੀ ਬਣਾ ਲਓ ਹਾਂ ਇੱਕੋ ਹੀ ਵੱਡੀ ਗੱਲ ਹੈ ਮੇਰੀ ਬੇਨਤੀ ਇੱਕ ਮਿੰਟ ਸਰ ਇਹਦਾ ਮੋਦੀ ਸਾਹਿਬ ਨੇ ਕੈਪਟਨ ਸਾਹਿਬ ਨੇ ਗੱਲਾਂ ਦਾ ਕੜਾ ਦਿੱਤਾ ਕਿਸਾਨਾਂ ਨੂੰ ਇਹ ਵੀ ਮੈਂ ਦੱਸਦਾ ਗੁੰਗਾਰਾ ਸਾਹਿਬ ਮੈਨੂੰ ਜਵਾਬ ਅਕਾਲੀ ਦਲ ਜਵਾਬ ਤਾਂ ਸਰਕਾਰ ਤੇ ਦਬਾਅ ਬਣਾਵੇ ਜਵਾਬ ਤੇ ਐਮਐਸਪੀ ਦੇ ਡੇਢ ਗੁਣਾ ਇਹ ਗੱਲਾਂ ਦਾ ਕੜਾ ਹੈ ਜੀ ਗੁੰਗਾਰਾ ਸਾਹਿਬ ਨੇ ਦੱਸ ਰਿਹਾ ਯਾਰ ਕੇਬੀ ਤੂੰ ਮੈਂ ਜਿਹੜੀ ਗੱਲ ਕਰ ਰਿਹਾ ਮੈਂ ਇੰਚ ਦੱਸ ਰਿਹਾ ਗੁੰਗਾਰਾ ਸਾਹਿਬ अकाली दल केंद्र सरकार नूं कवे तुसीं वादा कीता सी 2014 च सी टू एमएसपी दे उत्ते डेढ़ गुणा फसल दा दाम दिओ ते नहीं तां असीं तुहाडे नाल नहीं खड़े होना ये हल है। बेनती कर दिया मैं ये जो सी टू फार्मूले की गल मैं पहला कर चुके हैं पर 70-71 साल का एकदम हो सकता है पलटा ना बचता तो ए टू से आए हैं अगले बारी तो हो सकता है सी टू से आए हैं पर मैं एक मिनट गुंदारा साहब मेरी बेनती तो सुन लो ना यार एक मिनट मेरी तो सुन लो ना हालांकि ये सरकार ने जवाब देने बनते हैं मेरे तो लेना नहीं सेंटर भाईवाल जिन्ना जिन्ना रेट वध गए भी तो काफी बढ़ाया तो हले मिलने इस करके मिले तो बाद ही पता लगा साहब तुम कहने हो सेंटर नीति जी गवर्नमेंट लेवल दी लोकल लेवल दी तो स्वै साहब जो आप कह रहे सारा कुछ सेंटर ने करना तो सेंटर को किन्नी मिल भी चुके हो तो सेंटर को पूछ के किसानों ने वादे किए नहीं मैं नहीं कहता सारा कुछ सेंटर ने करना मेरा यह कहना सीगा भी सूबा सरकार इकली नहीं कर सकती मेरा कहना सीगा मैं सब सुट नहीं रहे तो सूबा सरकार नु इकली नु सियासत करन नु क्या कहने सी तुसीं आके वादे करो वड्डे वड्डे सुन मेरी गल जो साडे हथ वस हैगा असी खेती नीति जिहड़ी हैगी नवीं लैके आ रहे हैं असी विचार भी एक्सपर्ट्स के भी मंगे हैं भूमन साहब ने मेरे ख्याल पढ़ी भी होनी तो विचार भी दिते होंगे आपदे क्योंकि जो खेती पॉलिसी असी लैके आ रहे हैं हजे तक पंजाब की कोई खेती पॉलिसी है ही नहीं सी बिल्कुल ठीक है भूमन साहब की गल बिल्कुल ठीक है लेकिन असी पहली बार जो लैके आ रहे हैं असी कोशिश कर रहे हैं कि जो साढ़े हथ वस हैगा असी वध तो वध किसानों की हैल्प करके खेती पॉलिसी लिया के लागू करके जिन्ना असी कर सकते हैं उन्ना वध तो वध जरूर करांगे घूमन साहब एक चीज़ ये बड़ी वार वार कह रहे जिन्ना असी कर सकते हैं ਤੁਸੀਂ ਇਕਨੋਮਿਕਸ ਨੂੰ ਚੰਗੀ ਤਰ੍ਹਾਂ ਸਮਝਦੇ ਹੈਗੇ ਹੋ ਜਿੰਨਾ ਅਸੀਂ ਕਰ ਸਕਦੇ ਇਹਦਾ ਮਤਲਬ ਕਰਜ਼ਾ ਹੋਰ ਲੈਣਾ ਪਵੇਗਾ ਕਰਜ਼ਾ ਫਿਰ ਲਾਉਣਾ ਪਵੇਗਾ ਕਰਜ਼ੇ ਦੀ ਪੰਡ ਹੇਠ ਸਰਕਾਰ ਵੀ ਰਹੇਗੀ ਅਤੇ ਕਿਸਾਨ ਵੀ ਰਹੇਗਾ ਦੇਖੋ ਮੈਂ ਤਾਂ ਖੇਤੀ ਬੜੀ ਵਾਰ ਪਹਿਲਾਂ ਵੀ ਕਹਿ ਚੁੱਕੇ ਹਾਂ ਇਹ ਜੇ ਬਰਾੜ ਸਾਹਿਬ ਨਹੀਂ ਸਮਝਣਾ ਚਾਹੁੰਦੇ ਤਾਂ ਨਾ ਸਮਝਣ ਜਾਂ ਹੋਰ ਕੋਈ ਪੋਲੀਟੀਕਲ ਪਾਰਟੀ ਨਹੀਂ ਸਮਝਣਾ ਚਾਹੁੰਦੀ ਤਾਂ ਨਾ ਸਮਝੇ ਪਰ ਉਹ ਬੜਾ ਕਲੀਅਰ ਹੈ ਮੇਰਾ ਇੱਕ ਮੰਨਣਾ ਹੈ ਕਿ ਤੁਸੀਂ सुते नहीं जगा सकते जागते नहीं जगा सकते ये सारिया पोलीटल पार्टियां जागदिया ने इन्हों सब कुछ पता है मैं ज़्यादा नहीं कहना चाहता और इस करके इन्हों जगया नहीं जा सकता क्योंकि पोलीटिकल जी विल है वह जो गवा चुके हैं ज सोचते भी ऐ राज करी जावे कोई प्रॉब्लम नहीं मैं तुम्हें एक दस कि यह जरा सारा सिलसिला है ये मैं चलो मान लिया एक दिन खराब नहीं होया पर असी कोई रोड मैप बना रहे हैं फ्यूचर तो अनएम्पलॉयमेंट के अंकड़े तक नहीं है
ਕੀ ਪਿੰਡ ਦੇ ਵਿੱਚ ਇਕੱਲਾ ਕਿਸਾਨ ਰਹਿੰਦਾ ਹੈ 67% ਲੋਕ ਲੈਂਡਲੈਸ ਨੇ ਪਿੰਡ 'ਚ ਉਹਨਾਂ ਬਾਰੇ ਕੀ ਕਰ ਰਹੇ ਹਾਂ ਕਿਸਾਨ ਦੇ ਕੋਲ ਫਿਰ ਵੀ ਮਾੜਾ ਮੋਟਾ ਐਸੈਟ ਹੈ ਪਰ ਮੈਨੂੰ ਲੱਗਦਾ ਹੈ ਕਿ ਕਿਧਰੇ ਵੀ ਕੋਈ ਇੱਕ ਤਾਂ ਪੋਲੀਟੀਕਲ ਵਿਲ ਪਾਵਰ ਦੀ ਘਾਟ ਹੈ ਇੱਕ ਪਾਲਿਸੀ ਲੈਵਲ ਦੀ ਘਾਟ ਹੈ ਔਰ ਜਿੰਨਾ ਚਿਰ ਤੱਕ ਇਹ ਦੋਨੋਂ ਨਹੀਂ ਹੁੰਦੀਆਂ ਉਹਨਾਂ ਚਿਰ ਤੱਕ ਰੂਲ ਆਫ ਦਾ ਲਾਅ ਵੀ ਨਹੀਂ ਹੋਏਗਾ ਤੇ ਸੁਧਾਰ ਵੀ ਨਹੀਂ ਹੋਣਾ ਬਹੁਤ ਕੁਝ ਕਰਨ ਦੀ ਲੋੜ ਹੈ ਬਿਲਕੁਲ ਠੀਕ ਨਾ ਮੈਂ ਘੁੰਮਣ ਸਾਹਿਬ ਨੇ ਇੱਕੋ ਗੱਲ ਕਹੀ ਹੈ ਕਿ 3000 ਕਰੋੜ ਦੀ ਸਬਸਿਡੀ ਕੱਟਣੀ ਨਹੀਂ ਮੈਂ ਹੋਰ ਵੀ ਦੱਸਦਾ ਤੁਹਾਨੂੰ ਜਿਹੜਾ ਤੁਸੀਂ ਇੱਥੇ ਜਿਹੜਾ ਲੋਕਾਂ ਨੂੰ ਕਿਹਾ ਮੈਂ ਜਿੱਦਣ ਮਰਜ਼ੀ ਆ ਜਾਓ ਮੈਂ ਤੁਹਾਨੂੰ ਦੱਸ ਦਿੰਦਾ ਲੋਕਾਂ ਨੂੰ ਦੱਸ ਦਈਏ ਨਾ ਜੇ ਤੁਹਾਨੂੰ ਲੱਗਦਾ ਕਿ ਪੋਲੀਟੀਕਲ ਪਾਰਟੀਆਂ ਸੁੱਤੀਆਂ ਹੋਈਆਂ ਹੈ ਇਹਨਾਂ ਨੇ 3000 ਕਿਸਾਨ ਦੀ ਸਬਸਿਡੀ ਕੱਟਣ ਨੂੰ ਕਹੀ ਆ ਪਹਿਲੀ ਇਹਨਾਂ ਨੇ ਤਾਂ ਇਹ ਸੁਝਾਅ ਦਿੱਤਾ ਤੇ ਗੁੰਦਾਰਾ ਸਾਹਿਬ ਨੇ ਇੱਕ ਮਿੰਟ ਹੁਣ ਤੁਹਾਡੇ ਵਿੱਚ ਬੋਲਿਆ ਹੀ ਨਹੀਂ ਨੀਤੀ ਤਾਂ ਤੁਸੀਂ ਦੱਸੀ ਕੋਈ ਨਹੀਂ ਗੱਲ ਤਾਂ ਇਹ ਹੈ ਵੀ ਲੋਕ ਪਾਰਟੀਆਂ ਨੂੰ ਤੁਸੀਂ ਗਾਲਾਂ ਕੱਢਣ ਜਾਣਦੇ ਹੋ ਮੈਂ ਤਾਂ ਹੱਥ ਬੰਨ ਕੇ ਬੇਨਤੀ ਕਰਦਾ ਵੀ ਤੁਸੀਂ ਲਿਖ ਕੇ ਤਾਂ ਭੇਜੋ ਅਸੀਂ ਵੀ ਸਰਕਾਰਾਂ ਨਾਲ ਤੋਂ ਹਿਸਾਬ ਮੰਗਾਂਗੇ ਉਤਲਿਆਂ ਤੋਂ ਵੀ ਮੰਗਾਂਗੇ ਗੱਲ ਇਹ ਹੈ ਵੀ ਇਕੱਲੀ ਸਬਸਿਡੀ ਕੱਟਣ ਦੀ ਗੱਲ ਇਹਨਾਂ ਨੇ ਕੀਤੀ ਹੈ ਇਹਨਾਂ ਨੇ ਸੀ2 ਫਾਰਮੂਲੇ ਦੀ ਗੱਲ ਕੀਤੀ ਹੈ ਤੇ ਜੇ ਸੀ2 ਫਾਰਮੂਲਾ ਹੀ ਸਾਨੂੰ ਮਿਲ ਜੇ ਤੇ ਫਿਰ ਤਾਂ ਬਹੁਤ ਕੁਝ ਹੱਲ ਹੋ ਜਾਊਗਾ ਫਿਰ ਤਾਂ 70 ਸਾਲਾਂ ਦਾ ਜਿਹੜਾ ਸਾਡੇ ਘਾਟਾ ਪਿਆ ਤੇ ਹੋ ਸਕਦਾ 10 ਸਾਲਾਂ 'ਚ ਹੀ ਪੂਰਾ ਹੋ ਜਾਏ ਇਹਦੇ 'ਚ ਕੋਈ ਦੋ ਰਾਏ ਤੁਸੀਂ ਇਕੱਠੇ ਹੋ ਕੇ ਹੱਲ ਲੱਭ ਲਓ ਨਾ ਕੇਂਦਰ ਕੋਲ ਜਾਓ ਹਮੇਸ਼ਾ ਹੀ ਇਹ ਮੰਗ ਕਰਦੇ ਰਹੇ ਆ ਹਮੇਸ਼ਾ ਇਹ ਮੰਗ ਕਰਦੇ ਰਹੇ ਆ ਪਰ ਮੈਂ ਅਰਥ ਸ਼ਾਸਤਰੀਆਂ ਨੂੰ ਹੱਥ ਬੰਨ ਕੇ ਬੇਨਤੀ ਕਰੂੰਗਾ ਕਿ ਇਕੱਲਾ ਪੋਲੀਟੀਕਲ ਪਾਰਟੀਆਂ ਨੂੰ ਪੰਡਿਆ ਨਾ ਕਰੋ ਜੇ ਕੋਈ ਸੋਲੂਸ਼ਨ ਹੈਗਾ ਤੇ ਲੋਕ ਸਾਨੂੰ ਆਪੇ ਪੁੱਛਣਗੇ ਵੀ ਆ ਕਿਉਂ ਨਹੀਂ ਕਰਦੇ ਫਲਾਣੇ ਨੇ ਕਿਹਾ ਸੀ ਪੰਡਨ ਦੇ ਨੌਬਤ ਨਾ ਦਿਓ ਬਣਾਓ ਨੀਤੀ ਅਜੀਬ ਦਾ ਰਫੜ ਲਾਸਟ ਮਿੰਟ ਜੇ ਤੁਹਾਡੇ ਕੋਲ ਨਹੀਂ ਬਣਦੇ ਬਲਾਓ ਪਾਰਟੀਆਂ ਨੇ ਬਾਰ-ਬਾਰ ਕਿਹਾ ਕੇਂਦਰ ਤੇ ਸਟੇਟ ਇਕੱਲਾ ਕੋਈ ਨਹੀਂ ਕਰ ਸਕਦਾ ਕਦੋਂ ਇਹਨਾਂ ਨੇ ਪ੍ਰਯਾਸ ਕੀਤੇ ਕਿ ਆਓ ਸੈਂਟਰ ਤੇ ਸਟੇਟ ਬਹਿ ਕੇ ਗੱਲ ਕਰੀਏ ਅਸੀਂ ਦੋਵੇਂ ਮਿਲ ਕੇ ਕਰ ਸਕਦੇ ਹਾਂ ਕੋਈ ਇੱਕ ਬਿਆਨ ਇੱਕ ਕੋਸ਼ਿਸ਼ ਦੱਸ ਦੇਣ ਜੇ ਉਹ ਨਹੀਂ ਕਰ ਰਹੇ ਫਿਰ ਕੀ ਹੈ ਇੱਥੇ ਪੰਡਣ ਦੀ ਗੱਲ ਨਹੀਂ ਮੈਂ ਤਾਂ ਆਪ ਰਾਜਨੀਤਿਕ ਪਾਰਟੀ ਨੂੰ ਰਿਪ੍ਰੈਜ਼ੈਂਟ ਕਰ ਰਿਹਾ ਦੂਜੀ ਗੱਲ 2009 ਚ ਜਿਹੜੀ MSP ਮਿਲੀ ਸੀ ਹੁਣ ਐਡਾ ਮੋਸਟ ਝੂਠ ਬੋਲਦੇ ਹੋਏ ਅਰੁਣ ਜੇਟਲੀ ਨੇ ਉਹਦਾ ਬਿਆਨ ਦਿੱਤਾ ਇਹ ਗੱਲ ਧਿਆਨ ਰੱਖਣੀ ਚਾਹੀਦੀ ਹੈ ਜਿਹੜੀ ਹੁਣ ਆਸ਼ਾ ਸਕੀਮ ਜਾਰੀ ਕੀਤੀ ਹੈ ਉਹਦੇ ਵਿੱਚ ਕਿ 25% ਸੈਂਟਰ ਖਰੀਦੂਗੀ ਕਿੰਨੀ MSP ਦੀ ਖਰੀਦੂਗੀ ਕਿੰਨੀ ਘੱਟ ਖਰੀਦੂਗੀ ਅੱਡ ਗੱਲ ਹੈ ਬਾਕੀ ਸਟੇਟ ਨੇ ਕਰਨੀ ਹੈ ਇਹ ਉਹਨੇ ਇਹਦੇ ਵਿੱਚ ਕਿਹਾ ਗਿਆ ਸਟੇਟ ਕਰੂਗੀ ਇਹ ਗੱਲ ਧਿਆਨ ਰੱਖਣੀ ਚਾਹੀਦੀ ਜਿਸ ਗੱਲ ਬਰਾੜ ਸਾਹਿਬ ਨੇ ਬਾਰ ਬਾਰ ਕਿਹਾ 70 ਸਾਲ ਇਹ ਠੀਕ ਗੱਲ ਹੈ 70 ਸਾਲ ਦੇ ਵਿੱਚ ਨਹੀਂ ਹੋਇਆ 2006 ਦੇ ਵਿੱਚ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਆਈ 2014 'ਚ ਕਾਂਗਰਸ BJP ਨੇ ਕਿਹਾ ਕਿ ਅਸੀਂ ਇਹ ਲਾਗੂ ਕਰਾਂਗੇ 10 ਸਾਲ ਕਾਂਗਰਸ ਨੇ ਨਹੀਂ ਕੀਤਾ ਹੁਣ BJP ਨੇ ਨਹੀਂ ਕੀਤਾ ਉਹਦੇ ਬਾਰੇ ਤੁਸੀਂ ਝੂਠ ਬੋਲਦੇ ਹੋ ਕਦੇ ਐਫੀਡੇਟ ਕੁਝ ਦਿੰਦੇ ਹੋ ਵਾਅਦਾ ਕੁਝ ਕਰਦੇ ਫਿਰ ਕਹਿੰਦੇ ਹੋ ਤੁਸੀਂ ਇਹ ਰਾਜਨੀਤਿਕ ਪਾਰਟੀਆਂ ਨੂੰ ਬੁਰਾ ਕਿਹਾ ਜਾ ਰਿਹਾ ਜੇ ਤੁਹਾਡੇ ਜਿਹੜੇ ਕੰਮ ਨੇ ਮੈਂ ਕਹਾਂਗਾ ਜਿਹੜੇ ਤੁਹਾਡੇ ਲੱਛਣ ਨੇ ਜੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਲੋਕ ਉੱਥੇ ਸਵਾਲ ਕਰਨਗੇ ਇਹੀ ਜ਼ਰੂਰਤ ਹੈ ਇਸ ਕਰਕੇ ਜ਼ਰੂਰਤ ਹੈ ਸਮਾਜ ਦੇ ਵਿੱਚ ਗੰਭੀਰ ਤੇ ਸੰਵੇਦਨਸ਼ੀਲਤਾ ਨਾਲ ਚਰਚਾ ਕੀਤੀ ਜਾਵੇ ਉਹ ਚਰਚਾ ਜੇ ਜਾਰੀ ਸ਼ੁਰੂ ਹੋਏਗੀ ਸਵਾਲ ਕਰਨਗੇ ਲੋਕ ਤਾਂ ਜਾ ਕੇ ਗੱਲ ਹੋਣੀ ਹੈ ਇਹ ਨਹੀਂ ਹੋ ਸਕਦਾ ਕਿ ਅਸੀਂ ਨਹੀਂ ਕੀਤਾ ਜੀ ਉਹਨਾਂ ਨਹੀਂ ਕੀਤਾ ਜੀ ਫਿਰ ਇਸ ਕਰਕੇ ਅਸੀਂ ਕੁਝ ਕਰ ਨਹੀਂ ਸਕਦੇ ਜੀ ਸੱਤਰ ਸਾਲਾਂ ਦੇ ਵਿੱਚ ਪਹਿਲਾਂ ਕੁਝ ਨਹੀਂ ਹੋਇਆ A2 ਫਾਰਮੂਲੇ ਤੇ ਮੋਦੀ ਸਾਹਿਬ ਆਏ ਆ ਉਹਨਾਂ ਦਾ ਧੰਨਵਾਦ ਕਰਦੇ ਆ ਸਰ ਨਹੀਂ ਸੱਚੀ ਗਲਤ ਗੱਲ ਹੈ ਦੇਖੋ ਵਿੱਚ ਉਹਨਾਂ ਦਾ ਮਾਮਲਾ ਨਹੀਂ ਜੇ ਤੁਸੀਂ ਮੋਦੀ ਸਾਹਿਬ ਧੰਨਵਾਦ ਕਰਦੇ ਫਿਰ ਕੈਪਟਨ ਸਾਹਿਬ ਧੰਨਵਾਦ ਕਰੋ ਕੈਪਟਨ ਸਾਹਿਬ ਕਿਉਂਕਿ ਉਹਨਾਂ ਨੇ ਵੀ ਵੱਡਾ ਵਾਅਦਾ ਕਰਕੇ ਛੋਟਾ ਪੂਰਾ ਕੀਤਾ ਇਹਨਾਂ ਨੇ ਵੱਡਾ ਵਾਅਦਾ ਕਰਕੇ ਛੋਟਾ ਪੂਰਾ ਕੀਤਾ ਬਹੁਤ ਫਰਕ ਹੈ 900 ਕਰੋੜ ਤੇ 90000 ਕਰੋੜ ਦੇ ਵਿੱਚ ਬਹੁਤ ਜ਼ਿਆਦਾ ਸਾਡੀ ਸਾਰੀ ਰੁਚੀ ਕਿਸਾਨਾਂ ਨੇ ਕੁਝ ਗੱਲ ਕਰਨ ਦੀ ਮੋਦੀ ਦਾ ਧੰਨਵਾਦ ਕਰਨ ਦੀ ਮੇਰੀ ਇਹ ਬੇਨਤੀ ਹੈਗੀ ਹੈ ਕਿ ਮੈਂ ਮੰਨਦਾ ਇੱਕ ਕਿਸਾਨ ਦਾ ਬਹੁਤ ਕੁਝ ਕਰਨ ਦੀ ਲੋੜ ਹੈ ਸਵਾਏ ਭੰਡਣ ਤੋਂ ਆਪਾਂ ਨੂੰ ਕਿਸੇ ਨਾ ਕਿਸੇ ਕਨਕਲੂਜਨ ਤੇ ਆਉਣਾ ਚਾਹੀਦਾ ਮੌਜੂਦਾ ਸਰਕਾਰ ਇਨੀਸ਼ੀਏਟਿਵ ਲਵੇ ਭਾਵੇਂ ਸੈਂਟਰ ਨਾਲ ਲੈਣ ਦੀ ਲੋੜ ਹੈ ਭਾਵੇਂ ਕੁਝ ਵੀ ਬਹੁਤ ਧੰਨਵਾਦ ਚੰਦੀ ਬਰਾੜ ਤੁਹਾਡਾ ਅਰਜੀਤ ਦਾਰਾ ਤੁਹਾਡਾ ਸਵਾਇਸ ਤੁਹਾਡਾ ਤੇ ਕੁੰਮਨ ਸਾਹਿਬ ਤੁਹਾਡਾ ਬਹੁਤ ਧੰਨਵਾਦ ਤੁਸੀਂ ਬੜੇ ਵਧੀਆ ਫੈਕਟ ਦੱਸੇ ਹੈਗੇ ਆ ਪਰ ਸਵਾਲ ਇਹ ਹੈਗਾ ਇਸ ਡਿਬੇਟ 'ਚੋਂ ਕੁਛ ਨਿਕਲਦਾ ਹੈ ਜਾਂ ਨਹੀਂ ਹੈਗਾ ਕਿਸਾਨ ਵਾਰ ਵਾਰ ਇਹ ਸਵਾਲ ਕਰਦਾ ਅਤੇ ਕਿਸਾਨ ਦਾ ਹੱਕ ਵੀ ਹੈ ਸਵਾਲ ਕਰਨਾ ਕਿਉਂਕਿ ਕਿਸਾਨ ਹੈ ਉਹਦੀਆਂ ਉਮੀਦਾਂ 'ਤੇ ਤਾਂ ਵਾਰ ਵਾਰ ਪਾਣੀ ਫਿਰਦਾ ਹੁਣ ਵੀ ਪਾਣੀ ਹੈ ਜਿਹੜਾ ਨੁਕਸਾਨ ਕਰ ਰਿਹਾ ਪਾਣੀ ਕਦੇ ਮਿਲਦਾ ਨਹੀਂ ਕਿਸਾਨ ਨੂੰ ਕਦੇ ਪਾਣੀ ਇੰਨਾ ਜ਼ਿਆਦਾ ਹੋ ਜਾਂਦਾ ਉਹ ਨੁਕਸਾਨ ਕਰਦਾ ਪਰ ਇਹ ਜਿਹੜਾ ਸਿਆਸਤ ਦੀ ਮਿਹਰਬਾਨੀ ਦਾ ਮੀਂਹ ਹੈ ਜਿਹੜਾ ਉਹ ਕਿਸਾਨ 'ਤੇ ਕਦੋਂ ਪਵੇਗਾ ਅਸੀਂ ਉਸ ਦਾ ਇੰਤਜ਼ਾਰ ਕਰ ਰਹੇ ਹਾਂ ਬਹੁਤ ਧੰਨਵਾਦ